course code EECC 131. The topic production with one variable input. So, Adan is Adan. Adan is Adan. Which is the daily current? ਮਤਲਬ ਇੱਕ ਉਤਪਾਦਨ ਦੇ ਸਾਧਨ ਵਿੱਚ ਤਬਦੀਲੀ ਕਰਨ ਦੇ ਨਾਲ ਉਤਪਾਦਨ 'ਤੇ ਕੀ ਅਸਰ ਹੁੰਦਾ ਤਾਂ ਇੱਕ ਪ੍ਰੋਫੈਸਰ ਫਰਗੂਸਨ ਸੀਗੇ ਉਹਨਾਂ ਦਾ ਮੁਤਾਬਕ ਜਿਹੜਾ ਉਤਪਾਦਨ ਦਾ ਸਿਧਾਂਤ ਹੈ ਨਾ ਉਸਦੇ ਵਿੱਚ ਅਸੀਂ ਇਹ ਦੱਸਦੇ ਹਾਂ ਕਿ ਕਿਵੇਂ ਇੱਕ ਉਤਪਾਦਨ ਉਤਪਾਦਕ ਜਿਸ ਤਰ੍ਹਾਂ ਇੱਕ ਫਾਰਮ ਹੈ ਇੱਕ ਕਿਸਾਨ ਹੈ ਜਾਂ ਕੋਈ ਉਹ ਜਿਹੜਾ ਉਤਪਾਦਕ ਹੈ ਉਹ ਜਦੋਂ ਉਤਪਾਦਨ ਦੀ ਟੈਕਨੋਲੋਜੀ ਸਥਿਰ ਹੋਵੇ ਉਤਪਾਦਨ ਦੀ ਤਕਨੀਕ ਸਥਿਰ ਹੋਵੇ ਕਿਵੇਂ ਇਨਪੁੱਟ ਨੂੰ ਆਊਟਪੁੱਟ ਦੇ ਨਾਲ ਕੰਬਾਈਨ ਕਰਨਾ ਮਤਲਬ ਕਿ ਕਿੰਨੇ ਕਿਹੜੇ ਇਨਪੁੱਟ ਇਨਪੁੱਟ ਕੀ ਹੁੰਦਾ ਮਤਲਬ ਕਿ ਇਨਪੁੱਟ ਸਾਨੂੰ ਸ਼ਾਇਦ ਪਤਾ ਹੋਣਾ ਚਾਹੀਦਾ ਹੈ ਕਿ ਉਤਪਾਦਨ ਦੇ ਚਾਰ ਸਾਧਨ ਹੁੰਦੇ ਹਨ ਇੱਕ ਲੈਂਡ ਹੁੰਦੀ ਹੈ ਇੱਕ ਲੇਬਰ ਇੱਕ ਕੈਪੀਟਲ ਇੱਕ ਐਂਟਰਪ੍ਰੀਨਿਓਰ ਲੈਂਡ ਇੱਕ ਭੂਮੀ ਹੈ ਜਿਹਨੂੰ ਅਸੀਂ ਕਹਿੰਦੇ ਹਾਂ ਭੂਮੀ ਦਾ ਮਤਲਬ ਜ਼ਮੀਨ ਦੀ ਉਪਰਲੀ ਸਤਹਿ ਆਮ ਤੌਰ 'ਤੇ ਆਮ ਭਾਸ਼ਾ ਵਿੱਚ ਅਸੀਂ ਕਹਿੰਦੇ ਹਾਂ ਲੇਕਿਨ ਅਰਥਸ਼ਾਸਤਰ ਦੇ ਵਿੱਚ ਭੂਮੀ ਦਾ ਮਤਲਬ ਹੁੰਦਾ ਕਿ ਕੁਦਰਤ ਵੱਲੋਂ ਮਿਲਣ ਵਾਲੇ ਮੁਫਤ ਜਿਹੜੀ ਸਾਧਨ ਹੈ ਚਾਹੇ ਉਹ ਪਾਣੀ ਹੈ ਚਾਹੇ ਉਹ ਜ਼ਮੀਨ ਦੀ ਉਪਰਲੀ ਸਤਹਿ ਹੈ ਜੋ ਵੀ ਸਾਨੂੰ ਕੁਦਰਤ ਵੱਲੋਂ ਨੇਚਰ ਵੱਲੋਂ ਮੁਫਤ ਮਿਲਿਆ ਉਸਨੂੰ ਅਸੀਂ ਭੂਮੀ ਕਹਿੰਦੇ ਹਾਂ ਤਾਂ ਭੂਮੀ ਦਾ ਪ੍ਰਯੋਗ ਕਰਨ ਦੇ ਬਦਲੇ ਭੂਮੀ ਦੇ ਮਾਲਕ ਨੂੰ ਜੋ ਵੀ ਅਸੀਂ ਕੀਮਤ ਅਦਾ ਕਰਦੇ ਹਾਂ ਉਸਨੂੰ ਅਸੀਂ ਲਗਾਨ ਕਹਿੰਦੇ ਹਾਂ ਦੂਸਰਾ ਉਤਪਾਦਨ ਦਾ ਸਾਧਨ ਹੈ ਲੇਬਰ ਜਿਹਨੂੰ ਅਸੀਂ ਪੰਜਾਬੀ 'ਚ ਮਜ਼ਦੂਰ ਕਹਿੰਦੇ ਹਾਂ ਵਰਕਰ ਕਹਿੰਦੇ ਹਾਂ ਆਮ ਤੌਰ 'ਤੇ ਜਿਹੜਾ ਭੌਤਿਕ ਕੰਮ ਕਰਦਾ ਫਿਜ਼ੀਕਲ ਵਰਕ ਕਰਦਾ ਹੈ ਉਸਨੂੰ ਆਮ ਭਾਸ਼ਾ ਵਿੱਚ ਆਮ ਵਿਅਕਤੀ ਦੀ ਸਮਝ ਦੇ ਵਿੱਚ ਮਜ਼ਦੂਰ ਕਹਿੰਦੇ ਹਨ ਲੇਕਿਨ ਅਰਥਸ਼ਾਸਤਰ ਦੇ ਵਿੱਚ ਕੋਈ ਵਿਅਕਤੀ ਚਾਹੇ ਉਹ ਸਰੀਰਕ ਰੂਪ ਦੇ ਵਿੱਚ ਚਾਹੇ ਉਹ ਮਾਨਸਿਕ ਰੂਪ ਦੇ ਵਿੱਚ ਕੰਮ ਕਰੇ ਅਤੇ ਉਸ ਕੰਮ ਕਰਦੇ ਵੇਲੇ ਜਿਹੜਾ ਉਸਨੂੰ ਇਵਜ਼ਾਨਾ ਮਿਲਦਾ ਹੈ ਜਿਹੜਾ ਉਸਨੂੰ ਪ੍ਰਤੀਫਲ ਮਿਲਦਾ ਹੈ ਤਾਂ ਉਸਨੂੰ ਅਸੀਂ ਕਹਿੰਦੇ ਹਾਂ ਮਜ਼ਦੂਰ ਜਿਹੜਾ ਉਸਨੂੰ ਪ੍ਰਤੀਫਲ ਮਿਲਦਾ ਹੈ ਉਸਨੂੰ ਅਸੀਂ ਮਜ਼ਦੂਰੀ ਕਹਿੰਦੇ ਹਾਂ ਉਸਦੇ ਅਲੱਗ ਅਲੱਗ ਨਾਮ ਹੋ ਸਕਦੇ ਹੈ ਵੇਤਨ ਹੋ ਸਕਦਾ ਹੈ ਸੈਲਰੀ ਹੋ ਸਕਦਾ ਹੈ ਆਮਦਨ ਹੋ ਸਕਦਾ ਹੈ ਤਨਖਾਹ ਹੋ ਸਕਦੀ ਹੈ ਕੁਛ ਵੀ ਅਸੀਂ ਕਹਿ ਲਈਏ ਪਰ ਅਸੀਂ ਆਮ ਤੌਰ 'ਤੇ ਮਜ਼ਦੂਰੀ ਕਹਿੰਦੇ ਹਾਂ ਤੀਸਰਾ ਉਤਪਾਦਨ ਦਾ ਸਾਧਨ ਹੈ ਕੈਪੀਟਲ ਜਿਹਨੂੰ ਅਸੀਂ ਪੂੰਜੀ ਕਹਿੰਦੇ ਹਾਂ ਪੂੰਜੀ ਤੋਂ ਕੀ ਮਤਲਬ ਹੈ ਕਿ ਮਨੁੱਖ ਦੁਆਰਾ ਬਣਾਈ ਗਈ ਵਸਤੂ ਜਿਹੜੀ ਕਿ ਉਤਪਾਦਨ ਦੇ ਵਿੱਚ ਹੈਲਪ ਕਰਦੀ ਹੈ ਉਤਪਾਦਨ ਦੇ ਵਿੱਚ ਮਦਦ ਕਰਦੀ ਹੈ ਉਸਨੂੰ ਅਸੀਂ ਪੂੰਜੀ ਕਹਿੰਦੇ ਹਾਂ ਜਿਸ ਤਰ੍ਹਾਂ ਮਨੁੱਖ ਇੱਕ ਮਸ਼ੀਨ ਬਣਾਉਂਦਾ ਉਸ ਮਸ਼ੀਨ ਦਾ ਅਸੀਂ ਪ੍ਰਯੋਗ ਉਤਪਾਦਨ ਦੇ ਕੰਮਾਂ ਵਿੱਚ ਕਰਦੇ ਹਾਂ ਆਮਦਨ ਕਮਾਉਣ ਦੇ ਵਿੱਚ ਕਰਦੇ ਹਾਂ ਆਮਦਨ ਨੂੰ ਅਰਜਿਤ ਕਰਨ ਦੇ ਵਿੱਚ ਕਰਦੇ ਹਾਂ ਤਾਂ ਇਹ ਇੱਕ ਕੈਪੀਟਲ ਹੈ ਕੈਪੀਟਲ ਦਾ ਇੱਕ ਸਾਲ ਦੇ ਵਿੱਚ ਇੱਕ ਸਮੇਂ ਦੇ ਵਿੱਚ ਜਿੰਨਾ ਅਸੀਂ ਨਿਰਮਾਣ ਕਰਦੇ ਹਾਂ ਜਿੰਨਾ ਇਸਦੇ ਵਿੱਚ ਵਾਧਾ ਕਰਦੇ ਹਾਂ ਇਸਨੂੰ ਅਸੀਂ ਪੂੰਜੀ ਦਾ ਨਿਰਮਾਣ ਕਰਦੇ ਹਾਂ ਤਾਂ ਪੂੰਜੀਪਤੀ ਜਿਸਦੀ ਪੂੰਜੀ ਹੁੰਦੀ ਹੈ ਉਸਨੂੰ ਨਿਸ਼ਚਿਤ ਸਮੇਂ ਦੇ ਲਈ ਪੂੰਜੀ ਦਾ ਪ੍ਰਯੋਗ ਕਰਨ ਦੇ ਵੇਲੇ ਜੋ ਵੀ ਕੀਮਤ ਅਸੀਂ ਅਦਾ ਕਰਦੇ ਹਾਂ ਜੋ ਵੀ ਪ੍ਰਾਈਸ ਅਸੀਂ ਦਾ ਭੁਗਤਾਨ ਕਰਦੇ ਹਾਂ ਉਹਨੂੰ ਅਸੀਂ ਪ੍ਰੋਫਿਟ ਜਾਂ ਲਾਭ ਕਹਿੰਦੇ ਹਾਂ ਸੋਰੀ ਉਸਨੂੰ ਅਸੀਂ ਇੰਟਰਸਟ ਕਹਿੰਦੇ ਹਾਂ ਵਿਆਜ ਕਹਿੰਦੇ ਹਾਂ ਤਾਂ
ਇਹਨਾਂ ਤਿੰਨਾਂ ਉਤਪਾਦਨ ਦਾ ਸਾਧਨਾਂ ਦਾ ਜਿਹੜਾ ਮਾਲਿਕ ਹੈ, ਸਵਾਮੀ ਹੈ, ਜਿਹਨੂੰ ਅਸੀਂ ਓਨਰਸ ਓਨਰ ਆਫ ਫੈਕਟਰੀ ਆਫ ਪ੍ਰੋਡਕਸ਼ਨ ਕਹਿੰਦੇ ਹਾਂ, ਜਿਹਨੂੰ ਅਸੀਂ ਉਦਮੀ ਕਹਿੰਦੇ ਹਾਂ, ਐਂਟਰਪ੍ਰੈਨਰ, ਜਿਹੜਾ ਇਹਨਾਂ ਤਿੰਨੋਂ ਉਤਪਾਦ ਦੇ ਸਾਧਨਾਂ ਨੂੰ ਹਾਇਰ ਕਰਦਾ, ਕੰਮ 'ਤੇ ਲਗਾਉਂਦਾ, ਜਿਹੜਾ ਜੋਖਿਮ ਲੈਂਦਾ, ਕੰਮ ਦੇ ਵਿੱਚ ਜੋਖਿਮ ਲੈਂਦਾ, ਇਨਵੈਸਟਮੈਂਟ ਕਰਦਾ, ਤਾਂ ਉਹ ਜਿੰਨਾ ਵੀ ਜਿਹੜੇ ਵੀ ਕੰਮ ਕਰਦਾ, ਉਸ ਕੰਮ ਕਰਨ ਦੇ ਵੇਲੇ ਜੋ ਵੀ ਉਸਨੂੰ ਪ੍ਰਤੀਫਲ ਮਿਲਦਾ, ਉਸਨੂੰ ਅਸੀਂ ਕਹਿੰਦੇ ਹਾਂ ਲਾਭ। ਠੀਕ ਹੈ, ਤਾਂ ਇਹ ਜਿਹੜੇ ਚਾਰ ਜਿਹੜੇ ਨੇ ਫੈਕਟਰੀ ਆਫ ਪ੍ਰੋਡਕਸ਼ਨ ਨੇ, ਉਤਪਾਦਨ ਦੇ ਸਾਧਨ ਨੇ, ਤਾਂ ਇਹਨਾਂ ਉਤਪਾਦਨ ਦੇ ਸਾਧਨਾਂ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਅਸੀਂ ਹੋਰ ਯੂਜ ਕਰਦੇ ਹਾਂ ਉਤਪਾਦਨ ਦੇ ਵਿੱਚ, ਇਹਨਾਂ ਸਾਰਿਆਂ ਨੂੰ ਮਿਲਾ ਕੇ ਅਸੀਂ ਕਹਿੰਦੇ ਹਾਂ ਇਨਪੁੱਟ, ਦੈਟ ਇਜ਼ ਦਾ ਆਦਾਨ। ਤਾਂ ਜਿਹੜਾ ਆਦਾਨ ਹੈ, ਮਤਲਬ ਕਿ ਅਸੀਂ ਜਦੋਂ ਵੇਰੀਅਸ ਜਿਹੜੇ ਆਦਾਨ ਨੇ, ਇਨਪੁੱਟਸ ਨੇ, ਲੇਬਰ ਹੈ, ਲੈਂਡ ਹੈ, ਕੈਪੀਟਲ ਹੈ, ਅਤੇ ਹੋਰ ਕੱਚਾ ਮਾਲ ਹੈ, ਹੋਰ ਕੁਛ ਜੋ ਵੀ ਅਸੀਂ ਯੂਜ ਕਰਦੇ ਹਾਂ ਉਤਪਾਦਨ ਦੇ ਵਿੱਚ, ਜਿਹੜਾ ਉਹਨਾਂ ਦਾ ਸੰਬੰਧ ਹੈ ਆਪਸ ਦੇ ਵਿੱਚ, ਇਨਪੁੱਟ ਆਊਟਪੁੱਟ ਦਾ ਜਿਹੜਾ ਰਿਲੇਸ਼ਨਸ਼ਿਪ ਹੈ, ਅਸੀਂ ਜਿਹੜਾ ਕਰਦੇ ਹਾਂ ਇਸ ਤਰ੍ਹਾਂ ਇਨਪੁੱਟ ਦੇ ਵਿੱਚ ਚੇਂਜਿਸ ਕਰਦੇ ਹਾਂ, ਆਦਾਨ ਦੇ ਵਿੱਚ ਚੇਂਜਿਸ ਕਰਦੇ ਹਾਂ, ਅਤੇ ਉਤਪਾਦਨ ਦੇ ਵਿੱਚ ਜਿਹੜੀ ਵੱਧ ਤੋਂ ਵੱਧ ਕੁਸ਼ਲਤਾ ਹੋਵੇ, ਵੱਧ ਤੋਂ ਵੱਧ ਉਤਪਾਦਨ ਹੋਵੇ, ਘੱਟ ਤੋਂ ਘੱਟ ਜਿਹੜੇ ਨੇ ਇਨਪੁੱਟ ਸਾਡੇ ਯੂਜ ਹੋਣ, ਮਤਲਬ ਕਿ ਦਿੱਤੀ ਹੋਈ ਟੈਕਨੋਲੋਜੀ ਦੇ ਵਿੱਚ, ਤਾਂ ਇਸ ਨੂੰ ਅਸੀਂ ਕਹਿੰਦੇ ਹਾਂ ਉਤਪਾਦਨ ਦੇ ਸਿਧਾਂਤ। ਤਾਂ ਥਿਊਰੀ ਆਫ ਪ੍ਰੋਡਕਸ਼ਨ ਦੇ ਵਿੱਚ, ਉਤਪਾਦ ਦੇ ਸਾਧਨਾਂ ਵਿੱਚ, ਸਿਧਾਂਤ ਵਿੱਚ, ਅਸੀਂ ਇਨਪੁੱਟ ਅਤੇ ਆਊਟਪੁੱਟ ਦੇ ਜਿਹੜੇ ਰਿਲੇਸ਼ਨਸ਼ਿਪ ਹੈ, ਉਹਨਾਂ ਦਾ ਕੀ ਸੰਬੰਧ ਹੈ, ਉਸਨੂੰ ਅਸੀਂ ਡਿਸਕਸ ਕਰਦੇ ਹਾਂ। ਤਾਂ ਜਿਹੜਾ ਥਿਊਰੀ ਆਫ ਪ੍ਰੋਡਕਸ਼ਨ ਦੇ ਵਿੱਚ ਮੇਨਲੀ ਅਸੀਂ ਇਹ ਚੀਜ਼ਾਂ ਦੇਖਦੇ ਹਾਂ ਕਿ ਪ੍ਰੋਡਕਸ਼ਨ ਫੰਕਸ਼ਨ ਕੀ ਹੈ, ਉਤਪਾਦਨ ਦਾ ਫਲ ਕੀ ਹੈ, ਅਤੇ ਜਿਹੜੇ ਉਤਪਾਦਨ ਦੇ ਜਿਹੜੇ ਨਿਯਮ ਹੈ ਉਹ ਕੀ। ਤਾਂ ਇਸ ਦੇ ਵਿੱਚ ਜਿਹੜਾ ਪ੍ਰੋਡਕਸ਼ਨ ਫੰਕਸ਼ਨ ਹੈ, ਜਿਸ ਤਰ੍ਹਾਂ ਪ੍ਰੋਡਕਸ਼ਨ ਫੰਕਸ਼ਨ ਦੇ ਵਿੱਚ ਮੈਂ ਤੁਹਾਨੂੰ ਦੱਸਿਆ, ਅਤੇ ਜਿਸ ਤਰ੍ਹਾਂ ਇੱਕ ਇਕੋਨੋਮਿਸਟ ਹੈ ਵਾਟਸਨ, ਉਹ ਕਹਿੰਦਾ ਵੀ ਇੱਕ ਜਿਹੜਾ ਰਿਲੇਸ਼ਨਸ਼ਿਪ ਹੈ ਇੱਕ ਫਰਮ ਦਾ ਭੌਤਿਕ ਉਤਪਾਦਨ ਦੇ ਨਾਲ ਅਤੇ ਇਨਪੁੱਟ ਦਾ, ਗਿਵਨ ਟੈਕਨੋਲੋਜੀ ਦੇ ਵਿੱਚ ਉਹਨਾਂ ਦੇ ਰਿਲੇਸ਼ਨਸ਼ਿਪ ਨੂੰ ਅਸੀਂ ਕਹਿੰਦੇ ਹਾਂ ਪ੍ਰੋਡਕਸ਼ਨ ਫੰਕਸ਼ਨ। ਠੀਕ ਹੈ, ਤਾਂ ਇਸ ਪ੍ਰੋਡਕਸ਼ਨ ਫੰਕਸ਼ਨ ਜਾਂ ਜਿਹੜਾ ਟਾਈਪਸ ਆਫ ਪ੍ਰੋਡਕਸ਼ਨ ਫੰਕਸ਼ਨ ਹੈ, ਇਹ ਦੋ ਤਿੰਨ ਤਰ੍ਹਾਂ ਦਾ ਹੁੰਦਾ। ਤਾਂ ਪ੍ਰੋਡਕਸ਼ਨ ਫੰਕਸ਼ਨ ਇਨਵੋਲਵਿੰਗ ਚੇਂਜ ਇਨ ਪ੍ਰਪੋਰਸ਼ਨ, ਜਦੋਂ ਫਿਕਸ ਕੁਛ ਉਤਪਾਦ ਦੇ ਸਾਧਨ ਨੂੰ ਅਸੀਂ ਸਥਿਰ ਰੱਖ ਲੈਂਦੇ ਹਾਂ, ਕੁਝ ਦੇ ਵਿੱਚ ਅਸੀਂ ਪਰਿਵਰਤਨ ਕਰਦੇ ਹਾਂ, ਤਾਂ ਫਿਕਸ ਅਤੇ ਜਿਹੜੇ ਵੇਰੀਏਬਲ ਪ੍ਰਪੋਰਸ਼ਨ ਹੈ, ਜੋ ਸਥਿਰ ਅਤੇ ਜਿਹੜੇ ਪਰਿਵਰਤਨਸ਼ੀਲ ਸਾਧਨਾਂ ਦੇ ਅਨੁਪਾਤ ਵਿੱਚ ਲਗਾਤਾਰ ਤਬਦੀਲੀ ਕਰਕੇ ਉਤਪਾਦਨ ਦੇ ਵਿੱਚ ਅਸੀਂ ਵਾਧਾ ਕਰਦੇ ਹਾਂ। ਤਾਂ ਇਹਦੇ ਵਿੱਚ ਜਿਹੜਾ ਹੈ ਪ੍ਰਪੋਰਸ਼ਨ, ਜਿਹੜਾ ਅਨੁਪਾਤ ਹੈ ਫਿਕਸ ਅਤੇ ਵੇਰੀਏਬਲ ਫੈਕਟਰ ਦਾ, ਉਹ ਕੀ ਹੈ, ਤਬਦੀਲ ਹੁੰਦਾ ਰਹਿੰਦਾ। ਦੂਸਰਾ ਹੈ ਕਿ ਅਸੀਂ ਕੀ ਕਰਦੇ ਹਾਂ, ਸਥਿਰ ਅਤੇ ਉਤਪਾਦਨ ਦੇ ਜਿਹੜੇ ਸਾਧਨ ਹੈ, ਕੋਈ ਵੀ ਉਤਪਾਦਨ ਸਾਧਨ ਸਥਿਰ, ਇਹ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਉਤਪਾਦਨ ਦੇ ਸਾਧਨਾਂ ਦੇ ਵਿੱਚ ਤਬਦੀਲੀ ਹੁੰਦੀ ਜਾਂਦੀ ਹੈ, ਉਤਪਾਦਨ ਦੇ ਅਨੁਪਾਤ, ਸਾਧਨਾਂ ਦੇ ਅਨੁਪਾਤ ਵਿੱਚ ਤਬਦੀਲੀ ਹੁੰਦੀ ਜਾਂਦੀ ਹੈ, ਤਾਂ ਇਹ ਥੋੜ੍ਹੇ ਸਮੇਂ ਦੇ ਵਿੱਚ ਲਾਗੂ ਹੁੰਦਾ ਹੈ ਅਲਪਕਾਲ ਦੇ ਵਿੱਚ। ਲੇਕਿਨ ਕੁਛ ਉਤਪਾਦਨ ਦਾ ਜਿਹੜਾ ਫੰਕਸ਼ਨ ਇਸ ਤਰ੍ਹਾਂ ਦਾ ਹੁੰਦਾ ਹੈ, ਜਿਹਨੂੰ ਅਸੀਂ ਰਿਟਰਨਸ ਟੂ ਸਕੇਲ ਕਹਿੰਦੇ ਹਾਂ ਜਾਂ ਚੇਂਜ ਇਨ ਸਕੇਲ ਕਹਿੰਦੇ ਹਾਂ, ਉਸਦੇ ਵਿੱਚ ਕੀ ਕਰਦੇ ਹਾਂ, ਅਸੀਂ ਉਤਪਾਦਨ ਦੇ ਪੈਮਾਨੇ ਵਿੱਚ ਤਬਦੀਲੀ ਕਰਦੇ ਹਾਂ, ਇਸ ਨੂੰ ਅਸੀਂ ਲੰਬੇ ਸਮੇਂ ਦੇ ਵਿੱਚ ਲਾਗੂ ਕਰਦੇ ਹਾਂ। ਇਸਦੇ ਵਿੱਚ ਕੋਈ ਵੀ ਸਾਧਨ ਜਿਹੜਾ ਸਥਿਰ ਨਹੀਂ ਹੁੰਦਾ, ਜਿਹੜਾ ਸਥਿਰ ਸਾਧਨ ਵਿੱਚ ਵੀ ਤਬਦੀਲੀ ਹੁੰਦੀ ਹੈ, ਜਿਹਨੂੰ ਅਸੀਂ ਸ਼ੋਰਟ ਟਰਮ 'ਚ ਫਿਕਸ ਕਹਿੰਦੇ ਹਾਂ, ਅਤੇ ਵੇਰੀਏਬਲ ਫੈਕਟਰ ਦੇ ਵਿੱਚ ਵੀ ਚੇਂਜ ਆਉਂਦੀ ਹੈ। ਤਾਂ ਸਾਰੇ ਫੈਕਟਰ ਜਿਹੜੇ ਨੇ ਵੇਰੀਏਬਲ ਹੁੰਦੇ ਨੇ, ਇਹਨਾਂ ਵਿੱਚ ਤਬਦੀਲੀ ਹੁੰਦੀ ਹੈ, ਪਰ ਤਬਦੀਲੀ ਜਿਹੜੀ ਹੈ ਇੱਕੋ ਹੀ ਅਨੁਪਾਤ ਦੇ ਵਿੱਚ ਹੁੰਦੀ ਹੈ। ਠੀਕ ਹੈ,
ਤਾਂ ਇਹ ਜਿਹੜਾ ਹੈ ਲੰਮੇ ਸਮੇਂ ਦੇ ਵਿੱਚ ਜਿਹੜੀ ਹੈ ਮਤਲਬ ਕਿ ਜਿਹੜਾ ਸਾਧਨ ਹੈ ਉਹ ਅਲੱਗ ਹੁੰਦਾ, ਜਿਸ ਦੇ ਵਿੱਚ ਕਿੱਸਾ ਹੈ ਕਿ ਪ੍ਰੋਡਕਸ਼ਨ ਫੰਕਸ਼ਨ ਜਿਹਦੇ ਵਿੱਚ ਪ੍ਰਪੋਰਸ਼ਨ ਜਾਂ ਸਕੇਲ ਦੇ ਵਿੱਚ ਅਸੀਂ ਚੇਂਜ ਕਰਦੇ ਹਾਂ, ਇਸ ਦੇ ਵਿੱਚ ਜਿਹੜੇ ਨੇ ਜਿਹੜੇ ਦੋ ਜਾਂ ਦੋ ਤੋਂ ਜਿਹੜੇ ਜ਼ਿਆਦਾ ਫੈਕਟਰਸ ਨੇ, ਇਨਪੁਟਸ ਨੇ, ਉਹ ਇੱਕ ਦੂਜੇ ਦੇ ਪ੍ਰਤੀਸਥਾਪਨ ਹੁੰਦੇ, ਮਤਲਬ ਕੈਪੀਟਲ ਦੀ ਜਗ੍ਹਾ 'ਤੇ ਲੇਬਰ, ਲੇਬਰ ਦੀ ਜਗ੍ਹਾ 'ਤੇ ਕੈਪੀਟਲ ਅਸੀਂ ਜਿਹੜੇ ਨੇ ਯੂਜ ਕਰ ਸਕਦੇ ਹਾਂ, ਅਤੇ ਇਸ ਦੇ ਵਿੱਚ ਉਤਪਾਦਨ ਜਿਹੜਾ ਹੈ ਉਹ ਸੇਮ ਰਹਿੰਦਾ, ਲੇਕਿਨ ਜਿਹੜਾ USA ਜਿਹੜੇ ਇਨਪੁੱਟ ਦਾ ਜਿਹੜਾ ਪ੍ਰਪੋਰਸ਼ਨ ਹੈ ਉਹਦੇ ਵਿੱਚ ਅਸੀਂ ਚੇਂਜ ਕਰ ਸਕਦੇ ਹਾਂ। ਇਸ ਦੇ ਵਿੱਚ ਅਸੀਂ ਕੀ ਕਰਦੇ ਹਾਂ, ਇਸਨੂੰ ਅਸੀਂ ਐਕਸਪਲੇਨ ਕਰਦੇ ਹਾਂ ਜਦੋਂ ਅਸੀਂ ਨੈਕਸਟ ਲੈਕਚਰ 'ਚ ਕਰਾਂਗੇ ਵਿਦ ਦਾ ਹੈਲਪ ਆਫ ਆਈਸੋ ਪੁਆਇੰਟਸ। ਤਾਂ ਅੱਜ ਜਿਹੜਾ ਅਸੀਂ ਗੱਲ ਕਰਨੀ ਹੈ, ਜੋ ਅਸੀਂ ਗੱਲ ਕਰਨੀ ਹੈ ਉਹ ਹੈ ਕਿ ਟੋਟਲ ਪ੍ਰੋਡਕਸ਼ਨ ਕੀ ਹੁੰਦਾ ਹੈ, ਐਵਰੇਜ ਪ੍ਰੋਡਕਸ਼ਨ ਕੀ ਹੁੰਦਾ ਹੈ ਅਤੇ ਮਾਰਜਨਲ ਪ੍ਰੋਡਕਸ਼ਨ ਕੀ ਹੁੰਦੀ ਹੈ। ਤਾਂ ਟੋਟਲ ਪ੍ਰੋਡਕਸ਼ਨ, ਐਵਰੇਜ ਪ੍ਰੋਡਕਸ਼ਨ ਅਤੇ ਮਾਰਜਨਲ ਪ੍ਰੋਡਕਸ਼ਨ ਕੀ ਹੁੰਦਾ, ਮਤਲਬ ਜਿਹਨੂੰ ਅਸੀਂ ਕੁੱਲ ਉਤਪਾਦਨ, ਔਸਤ ਉਤਪਾਦਨ ਅਤੇ ਸੀਮਾਂਤ ਉਤਪਾਦਨ ਅਸੀਂ ਕਹਿੰਦੇ ਹਾਂ, ਤਾਂ ਟੋਟਲ ਪ੍ਰੋਡਕਸ਼ਨ ਕੀ ਹੁੰਦਾ ਪਹਿਲਾਂ ਤਾਂ ਸਮਝੀਏ ਅਸੀਂ। ਕੁੱਲ ਉਤਪਾਦਨ ਕਿਸੇ ਵੀ ਪਰਿਵਰਤਨਸ਼ੀਲ ਸਾਧਨ ਦਾ ਉਹ ਵੱਧ ਤੋਂ ਵੱਧ ਉਤਪਾਦਨ ਹੈ ਜਦੋਂ ਅਸੀਂ ਇੱਕ ਨਿਸ਼ਚਿਤ ਇਨਪੁੱਟ ਦੇ ਨਾਲ, ਮਤਲਬ ਨਿਸ਼ਚਿਤ ਇਨਪੁੱਟ ਮਤਲਬ ਵੇਰੀਅਬਲ ਫੈਕਟਰ ਦੇ, ਮਤਲਬ ਪਰਿਵਰਤਨਸ਼ੀਲ ਸਾਧਨ ਦੇ ਇੱਕ ਵਿੱਚ ਤਬਦੀਲੀ ਕਰਕੇ, ਮਤਲਬ ਇੱਕ ਨਿਸ਼ਚਿਤ ਪਰਿਵਰਤਨਸ਼ੀਲ ਸਾਧਨ ਨੂੰ ਅਤੇ ਸਥਿਰ ਸਾਧਨਾਂ ਦੇ ਸੁਮੇਲ ਦੇ ਨਾਲ ਕੰਬੀਨੇਸ਼ਨ ਕਰਕੇ ਜੋ ਵੱਧ ਤੋਂ ਵੱਧ ਉਤਪਾਦਨ ਕਰ ਸਕਦੇ ਹਾਂ ਉਸਨੂੰ ਅਸੀਂ ਟੋਟਲ ਪ੍ਰੋਡਕਸ਼ਨ ਕਹਿੰਦੇ। ਜਿਸ ਤਰ੍ਹਾਂ ਉਦਾਹਰਣ ਦੇ ਤੌਰ 'ਤੇ ਅਸੀਂ ਇੱਕ ਮਸ਼ੀਨ ਦੇ ਉੱਤੇ ਇੱਕ ਨਿਸ਼ਚਿਤ ਸਮੇਂ ਦੇ ਉੱਤੇ ਮੰਨ ਲਓ 5 ਮਜ਼ਦੂਰ ਲਗਾਉਂਦੇ ਹਾਂ, ਤਾਂ ਹੁਣ 5 ਮਜ਼ਦੂਰ ਜਿਹੜੇ ਨੇ ਉਹਨਾਂ ਵਿੱਚ ਤਬਦੀਲੀ ਕਰ ਸਕਦੇ ਹਾਂ, ਲੇਕਿਨ ਇੱਕ ਨਿਸ਼ਚਿਤ ਸਮੇਂ ਦੇ ਉੱਤੇ ਅਸੀਂ ਇੱਕ ਕੈਪੀਟਲ ਦੇ ਉੱਤੇ ਇੱਕ ਮਸ਼ੀਨ 'ਤੇ ਅਸੀਂ 5 ਮਜ਼ਦੂਰ ਲਗਾ ਰਹੇ ਹਾਂ। ਤਾਂ ਜਿਹੜੇ 5 ਮਜ਼ਦੂਰ ਮੰਨ ਲਓ 50 ਵਸਤੂਆਂ ਦੀ ਉਤਪਾਦਨ ਕਰਦੇ ਹਾਂ ਇੱਕ ਨਿਸ਼ਚਿਤ ਸਮੇਂ ਦੇ ਵਿੱਚ, ਤਾਂ ਜਿਹੜਾ 50 ਜਿਹੜੇ ਯੂਨਿਟਸ ਨੇ, 50 ਜਿਹੜੇ ਯੂਨਿਟਸ ਨੇ, 50 ਜਿਹੜੀ ਇਕਾਈਆਂ ਨੇ, ਇਸਨੂੰ ਅਸੀਂ ਕੁੱਲ ਉਤਪਾਦਨ ਕਹਾਂਗੇ। ਹੁਣ ਜੇ ਅਸੀਂ ਐਵਰੇਜ ਪ੍ਰੋਡਕਸ਼ਨ ਕਰਨਾ ਹੈ, ਔਸਤ ਉਤਪਾਦਨ ਕਰਨਾ ਹੈ, ਹੁਣ ਜੇ ਅਸੀਂ ਫਿਕਸ ਫੈਕਟਰ ਤਾਂ ਅਸੀਂ ਸਥਿਰ ਮੰਨ ਲਿਆ, ਮਤਲਬ ਕਿ ਜਿਹੜਾ ਸਥਿਰ ਸਾਧਨ ਹੈ, ਮਤਲਬ ਜਿਸ ਤਰ੍ਹਾਂ ਕੈਪੀਟਲ ਹੈ, ਜਿਹੜੀ ਪੂੰਜੀ ਹੈ, ਜਿਹੜੀ ਮਸ਼ੀਨ ਹੈ, ਉਹਨੂੰ ਤਾਂ ਅਸੀਂ ਸਥਿਰ ਮੰਨ ਲਿਆ, ਤਾਂ ਅਸੀਂ ਮੋਟੇ ਤੌਰ 'ਤੇ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਉਦਾਹਰਣ ਦਿੱਤਾ ਹੋਇਆ ਕਿ ਮੰਨ ਲਓ 4 ਮਜ਼ਦੂਰ ਜਿਹੜੇ ਨੇ ਉਹ 160 ਇਕਾਈਆਂ ਪੈਦਾ ਕਰਦੇ ਹਨ, ਅਤੇ 4 ਮਜ਼ਦੂਰ 160 ਇਕਾਈਆਂ ਪੈਦਾ ਕਰਦੇ ਹਨ, ਤਾਂ ਇਸਦਾ ਮਤਲਬ ਕੀ ਹੋਇਆ ਕਿ ਇੱਕ ਮਜ਼ਦੂਰ ਜਾਂ ਪ੍ਰਤੀ ਮਜ਼ਦੂਰ ਕਿੰਨੀ ਇਕਾਈਆਂ ਦਾ ਉਤਪਾਦਨ ਕਰੇਗਾ। 160 ਨੂੰ ਜੇ ਅਸੀਂ 4 ਨਾਲ ਡਿਵਾਈਡ ਕਰੀਏ ਤਾਂ ਕੀ ਹੋ ਗਿਆ, 40 ਯੂਨਿਟਸ। ਤਾਂ ਇੱਕ ਵਿਅਕਤੀ ਜਾਂ ਪ੍ਰਤੀ ਮਜ਼ਦੂਰ ਜਿਹੜਾ ਹੈ ਔਸਤਨ 40 ਇਕਾਈਆਂ ਦਾ ਉਤਪਾਦਨ ਕਰੇਗਾ। ਮਤਲਬ ਜੇ ਅਸੀਂ ਕੁੱਲ ਉਤਪਾਦਨ ਨੂੰ ਕੁੱਲ ਪਰਿਵਰਤਨਸ਼ੀਲ ਸਾਧਨ ਦੀ ਇਕਾਈਆਂ ਦੇ ਨਾਲ, ਮਤਲਬ ਕੁੱਲ ਮਜ਼ਦੂਰਾਂ ਦੇ ਨਾਲ ਡਿਵਾਈਡ ਕਰ ਦਈਏ, ਤਾਂ ਉਹ ਜਿਹੜੀ ਰੇਸ਼ੋ ਕਰਨ ਦੇ ਨਾਲ ਜਿਹੜੀ ਵੀ ਸਾਡੇ ਕੋਲ ਵੈਲਿਊ ਆਏਗੀ ਉਸਨੂੰ ਅਸੀਂ ਔਸਤ ਉਤਪਾਦਨ ਕਹਿੰਦੇ ਹਾਂ। ਤਾਂ ਜਿਸ ਤਰ੍ਹਾਂ ਐਵਰੇਜ ਪ੍ਰੋਡਕਸ਼ਨ ਦੀ ਡੈਫੀਨੇਸ਼ਨ ਕੀ ਹੋਗੀ, ਤਾਂ ਐਵਰੇਜ ਪ੍ਰੋਡਕਟ ਆਫ ਐਨ ਇਨਪੁੱਟ, ਕਿਸੇ ਵੀ ਮਦਾਨ ਦਾ ਜਿਹੜਾ ਔਸਤ ਉਤਪਾਦਨ ਹੈ ਉਸਦੀ ਪਰਿਭਾਸ਼ਾ ਅਸੀਂ ਇਸ ਤਰ੍ਹਾਂ ਦੇ ਸਕਦੇ ਹਾਂ ਕਿ ਜਦੋਂ ਅਸੀਂ ਕੁੱਲ ਉਤਪਾਦਨ ਨੂੰ, ਠੀਕ ਹੈ, ਜਿਹੜਾ ਕੁੱਲ ਉਤਪਾਦਨ ਨੂੰ ਕੁੱਲ ਉਤਪਾਦਨ ਦੇ ਸਾਧਨ ਦੀ ਇਕਾਈਆਂ ਦੇ ਨਾਲ ਡਿਵਾਈਡ ਕਰ ਦਈਏ,
ਤਾਂ ਉਸ ਨੂੰ ਡਿਵਾਈਡ ਕਰਨ ਦੇ ਨਾਲ, ਤਕਸੀਮ ਕਰਨ ਦੇ ਨਾਲ, ਡਿਵੀਜ਼ਨ ਕਰਨ ਦੇ ਨਾਲ, ਡਿਵਾਈਡ ਮਤਲਬ ਕਰਨ ਦੇ ਨਾਲ ਜੋ ਵੀ ਵੈਲਿਊ ਆਏਗੀ ਉਸਨੂੰ ਅਸੀਂ ਉਸ ਉਤਪਾਦਨ ਜਿਹੜਾ ਹੈ ਉਹ ਕਹਿੰਦੇ ਹਾਂ। ਹੁਣ ਮੰਨ ਲਓ ਮਾਰਜਨ ਪ੍ਰੋਡਕਸ਼ਨ ਸੀਮਾਂਤ, ਮਾਰਜਨਲ ਕੀ ਹੁੰਦਾ ਹੈ? ਮਾਰਜਨਲ ਦਾ ਮਤਲਬ ਹਮੇਸ਼ਾ ਹੀ ਸੀਮਾਂਤ ਹੁੰਦਾ। ਸੀਮਾਂਤ ਦਾ ਮਤਲਬ ਹੁੰਦਾ ਹੈ ਅਤਿਰਿਕਤ, ਅਡੀਸ਼ਨਲ, ਇੱਕ ਅਤਿਰਿਕਤ ਉਤਪਾਦਨ ਦੇ ਸਾਧਨ ਦੀ ਇਕਾਈ ਵਿੱਚ ਤਬਦੀਲੀ ਕਰਨ ਦੇ ਨਾਲ, ਇੱਕ ਅਤਿਰਿਕਤ ਉਤਪਾਦਨ ਦੇ ਸਾਧਨ ਨੂੰ ਕੰਮ ਤੇ ਲਗਾਉਣ ਦੇ ਨਾਲ ਕੁੱਲ ਉਤਪਾਦਨ ਦੇ ਵਿੱਚ ਜਿਹੜੀ ਤਬਦੀਲੀ ਹੁੰਦੀ ਹੈ ਉਸਨੂੰ ਅਸੀਂ ਸੀਮਾਂਤ ਉਤਪਾਦਨ ਕਹਿੰਦੇ ਹਾਂ। ਜਿਸ ਇਸ ਸਕਰੀਨ ਦੇ ਵਿੱਚ ਸੀਮਾਂਤ ਉਤਪਾਦਨ ਦੀ ਪਰਿਭਾਸ਼ਾ ਕੀ ਦਿੱਤੀ ਗਈ ਹੈ ਕਿ ਸੀਮਾਂਤ ਉਤਪਾਦਨ ਜਾਂ ਸੀਮਾਂਤ ਭੌਤਿਕ ਉਤਪਾਦਨ ਕਿਸੇ ਵੀ ਉਤਪਾਦਨ ਇਨਪੁੱਟ ਮੈਨੇ ਆਦਾਨ ਦਾ ਨੂੰ ਅਸੀਂ ਇਸ ਤਰ੍ਹਾਂ ਇਸਦੀ ਡਿਫਾਈਨ ਕਰ ਸਕਦੇ, ਇਹਦੀ ਪਰਿਭਾਸ਼ਾ ਦੇ ਸਕਦੇ ਹਾਂ ਕਿ ਐਟ ਦਾ ਚੇਂਜ ਇਨ ਆਊਟਪੁੱਟ, ਇਹ ਕੁੱਲ ਉਤਪਾਦਨ ਵਿੱਚ ਤਬਦੀਲੀ ਡਿਊ ਟੂ ਚੇਂਜ ਇਨ ਦਾ ਯੂਜ ਆਫ ਐਨ ਇਨਪੁੱਟ ਬਾਏ ਦਾ ਅਦਰ ਕੁਆਂਟੀਟੀਜ ਆਫ ਅਦਰ ਇਨਪੁੱਟਸ ਆਰ ਹੈਲਡ ਕੋਨਸਟੈਂਟ। ਜਦੋਂ ਦੂਸਰੇ ਉਤਪਾਦਨ ਦੇ ਸਾਧਨ ਦੇ ਇਕਾਈਆਂ ਨੂੰ ਸਥਿਰ ਮੰਨ ਕੇ, ਜਦੋਂ ਇੱਕ ਉਤਪਾਦਨ ਦੇ ਸਾਧਨ ਦੀ ਇਕਾਈ ਵਿੱਚ ਤਬਦੀਲੀ ਕਰਨ ਨਾਲ ਕੁੱਲ ਉਤਪਾਦਨ ਦੇ ਵਿੱਚ ਜੋ ਤਬਦੀਲੀ, ਜੋ ਪਰਿਵਰਤਨ ਹੁੰਦਾ ਹੈ ਉਸਨੂੰ ਅਸੀਂ ਕੀ ਕਹਿੰਦੇ ਹਾਂ? ਸੀਮਾਂਤ ਉਤਪਾਦਨ। ਇਸ ਉਦਾਹਰਨ ਦੇ ਵਿੱਚ ਉਦਾਹਰਨ ਉਹ ਕਹਿ ਰਿਹਾ, ਜੇ ਮੰਨ ਲਓ ਕਿ ਅਸੀਂ ਪੰਜ ਪੂੰਜੀ ਦੀ ਇਕਾਈਆਂ ਨੇ, ਪੰਜ ਪੂੰਜੀ ਦੀ ਇਕਾਈਆਂ ਦੇ ਵਿੱਚ ਜੇ ਅਸੀਂ ਮਜ਼ਦੂਰਾਂ ਦੀ ਸੰਖਿਆ ਤਿੰਨ ਇਕਾਈਆਂ ਤੋਂ ਵਧਾ ਕੇ ਚਾਰ ਇਕਾਈਆਂ ਕਰਦੇ ਹਾਂ, ਮਤਲਬ ਪਹਿਲਾਂ ਮਜ਼ਦੂਰ ਤਿੰਨ ਲੱਗੇ ਹੋਏ ਨੇ ਹੁਣ ਅਸੀਂ ਚਾਰ ਕਰਦੇ ਹਾਂ, ਤਾਂ ਜੇ ਤਿੰਨ ਇਕਾਈਆਂ ਤੋਂ ਚਾਰ ਇਕਾਈਆਂ ਮਜ਼ਦੂਰਾਂ ਦੀ ਕਰ ਦਿੰਦੇ ਹਾਂ ਤਾਂ ਕੁੱਲ ਉਤਪਾਦਨ ਮੰਨ ਲਓ ਵੱਧ ਕੇ 120 ਇਕਾਈਆਂ ਤੋਂ 160 ਇਕਾਈਆਂ ਹੋ ਜਾਂਦੀਆਂ। ਇਸਦਾ ਮਤਲਬ ਕੀ ਹੋਇਆ ਕਿ ਤਿੰਨ ਮਜ਼ਦੂਰ 120 ਇਕਾਈਆਂ ਦਾ ਉਤਪਾਦਨ ਕਰਦੇ ਹਾਂ ਅਤੇ ਜਦੋਂ ਅਸੀਂ ਚੌਥਾ ਮਜ਼ਦੂਰ ਕੰਮ 'ਤੇ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ 120 ਇਕਾਈਆਂ ਤੋਂ ਵੱਧ ਕੇ 160 ਇਕਾਈਆਂ ਹੋ ਗਈਆਂ। ਤਾਂ ਚੌਥੇ ਮਜ਼ਦੂਰ ਨੇ ਕਿੰਨੀ ਇਕਾਈਆਂ ਦਾ ਉਤਪਾਦਨ ਕੀਤਾ? 20 ਇਕਾਈਆਂ ਦਾ। ਤਾਂ ਇਸ 40 ਇਕਾਈਆਂ ਦਾ, ਮਤਲਬ 160 ਮਤਲਬ 160 ਮਾਈਨਸ 120 40 ਯੂਨਿਟਸ। ਤਾਂ ਇਸ ਤਰ੍ਹਾਂ ਜਿਹੜਾ ਸੀਮਾਂਤ ਭੌਤਿਕ ਉਤਪਾਦਨ ਹੈ ਮਜ਼ਦੂਰਾਂ ਦਾ ਉਹ ਕੀ ਹੋਇਆ? 40 ਯੂਨਿਟਸ। ਤਾਂ 40 ਮਾਰਜਨ ਪ੍ਰੋਡਕਸ਼ਨ, ਫਿਰ 190, ਫਿਰ 216, ਫਿਰ 224, ਅਤੇ 8 ਮਜ਼ਦੂਰ ਲਗਾਉਂਦੇ ਹਾਂ ਤਾਂ 224। ਫਿਰ ਜਦੋਂ ਅਸੀਂ 9 ਮਜ਼ਦੂਰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ 224 ਤੋਂ ਘੱਟ ਕੇ 216 ਹੋ ਜਾਂਦਾ ਹੈ। ਜਦੋਂ 10 ਮਜ਼ਦੂਰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ 216 ਤੋਂ ਘੱਟ ਕੇ ਕਿੰਨਾ ਹੋ ਜਾਂਦਾ ਹੈ? 216। ਹੁਣ ਇਸ ਟੇਬਲ ਦੇ ਵਿੱਚ ਜਿਹੜੀ ਨੋਟ ਕਰਨ ਵਾਲੀ ਗੱਲ ਇਹ ਹੈ ਕਿ ਇੱਕ ਮਜ਼ਦੂਰ ਜਦੋਂ ਅਸੀਂ 5 ਪੂੰਜੀ ਦੀ ਇਕਾਈਆਂ 'ਤੇ ਲਗਾਉਂਦੇ ਹਾਂ ਤਾਂ 20 ਇਕਾਈਆਂ ਦਾ ਉਤਪਾਦਨ ਕਰਦਾ, ਜਦੋਂ ਅਸੀਂ 2 ਮਜ਼ਦੂਰਾਂ ਨੂੰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ 40 ਇਕਾਈਆਂ ਦਾ ਹੋਣਾ ਚਾਹੀਦਾ, ਕਿਉਂਕਿ ਇੱਕ ਮਜ਼ਦੂਰ ਜੇ 20 ਇਕਾਈਆਂ ਦਾ ਉਤਪਾਦਨ ਕਰਦਾ ਤਾਂ 2 ਮਜ਼ਦੂਰਾਂ ਨੂੰ 40 ਇਕਾਈਆਂ ਦਾ ਉਤਪਾਦਨ ਕਰਨਾ ਚਾਹੀਦਾ। ਲੇਕਿਨ ਉਹ ਕੀ ਕਰਦਾ? ਜ਼ਿਆਦਾ ਇਕਾਈਆਂ ਦਾ ਉਤਪਾਦਨ ਕਰਦਾ। ਜੋ 2 ਮਜ਼ਦੂਰ ਨੂੰ ਲਗਾਉਂਦੇ ਹਾਂ ਤਾਂ ਉਤਪਾਦਨ ਦੇ ਵਿੱਚ ਵਾਧਾ ਜਿਹੜਾ ਹੈ ਜਿੰਨਾ ਹੋਣਾ ਚਾਹੀਦਾ ਉਸ ਤੋਂ ਜ਼ਿਆਦਾ ਹੁੰਦਾ। ਜਦੋਂ ਅਸੀਂ 3 ਮਜ਼ਦੂਰ ਨੂੰ ਲਗਾਉਂਦੇ ਹਾਂ ਉਤਪਾਦਨ ਜਿਹੜਾ ਹੈ ਉਹ 60 ਇਕਾਈਆਂ ਦਾ ਹੋਣਾ ਚਾਹੀਦਾ, ਲੇਕਿਨ ਉਤਪਾਦਨ ਜਿਹੜਾ ਹੈ 60 ਤੋਂ ਵੱਧ ਕੇ 120 ਇਕਾਈਆਂ ਦਾ ਹੋ ਜਾਂਦਾ।
ਮਤਲਬ ਕਿ ਜਿੰਨਾ ਹੋਣਾ ਚਾਹੀਦਾ ਉਸ ਤੋਂ ਜ਼ਿਆਦਾ ਹੋ ਰਿਹਾ। ਪਹਿਲਾਂ 40 ਗਾਈਆਂ ਦਾ ਉਤਪਾਦਨ ਹੋ ਗਿਆ ਅਤੇ 60 ਗਾਈਆਂ ਦਾ ਹੋ ਗਿਆ। ਹੁਣ ਜਦੋਂ ਅਸੀਂ ਚੌਥਾ ਮਜ਼ਦੂਰ ਕੰਮ 'ਤੇ ਲਗਾਉਂਦੇ ਤਾਂ ਕੁੱਲ ਉਤਪਾਦਨ ਜਿਹੜਾ ਹੈ 60 ਗਾਈਆਂ ਦੇ ਵਿੱਚ ਵਾਧਾ ਨਹੀਂ ਹੁੰਦਾ, ਪਹਿਲਾਂ ਤੁਹਾਨੂੰ ਘੱਟ ਜਾਂਦਾ। 40 ਗਾਈਆਂ ਦਾ ਵਾਧਾ, 120 ਤੋਂ ਜੇ 40 ਅਸੀਂ ਵਧਾ ਦਈਏ ਤਾਂ 160। ਇਸ ਤਰ੍ਹਾਂ ਹੀ ਅਸੀਂ ਜਦੋਂ 15 ਮਜ਼ਦੂਰ ਕੰਮ 'ਤੇ ਲਗਾਉਂਦੇ ਹਾਂ ਤਾਂ ਉਤਪਾਦਨ ਵਿੱਚ, ਕੁੱਲ ਉਤਪਾਦਨ ਵਿੱਚ ਵਾਧਾ ਤਾਂ ਹੁੰਦਾ ਹੈ, ਪਰ ਪਹਿਲਾਂ ਨਾਲੋਂ ਪਹਿਲਾਂ 40 ਗਾਈਆਂ ਦਾ ਵਧਿਆ, ਫਿਰ 30 ਗਾਈਆਂ ਦਾ ਵਧਿਆ, 190 ਹੋ ਗਿਆ। ਫਿਰ ਜਦੋਂ ਅਸੀਂ 6 ਮਜ਼ਦੂਰਾਂ ਨੂੰ ਲਗਾਉਂਦੇ ਹਾਂ, 6 ਮਜ਼ਦੂਰ ਨੂੰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਵਿੱਚ ਵਾਧਾ ਜਿਹੜਾ ਹੈ ਉਹ 26 ਇਕਾਈਆਂ ਦਾ ਹੋਇਆ, ਮਤਲਬ 190 ਤੋਂ ਵੱਧ ਕੇ 216 ਦਾ ਹੋ ਗਿਆ। ਪਹਿਲਾਂ 30 ਇਕਾਈਆਂ ਦਾ ਵਧਿਆ ਸੀ ਤਾਂ ਹੁਣ 26। ਇਸੀ ਤਰ੍ਹਾਂ ਜਦੋਂ 7ਵਾਂ ਮਜ਼ਦੂਰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ 216 ਤੋਂ ਵੱਧ ਕੇ 224, ਮਤਲਬ 8 ਇਕਾਈ ਦਾ ਸਿਰੇ ਵਧਿਆ। ਲੇਕਿਨ ਹੁਣ ਜਦੋਂ ਅਸੀਂ 7ਵੇਂ ਮਜ਼ਦੂਰ ਤੋਂ ਵਧਾ ਕੇ 8ਵਾਂ ਮਜ਼ਦੂਰ ਕੰਮ 'ਤੇ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ ਪਹਿਲਾਂ ਜਿੰਨਾ ਹੀ ਰਹਿੰਦਾ, ਮਤਲਬ ਕੁੱਲ ਉਤਪਾਦਨ ਵਿੱਚ ਕੋਈ ਵਾਧਾ ਨਹੀਂ ਹੁੰਦਾ। 7 ਮਜ਼ਦੂਰ ਨੂੰ ਜਦੋਂ ਅਸੀਂ ਕੰਮ 'ਤੇ ਲਗਾਉਂਦੇ ਹਾਂ ਉਦੋਂ ਵੀ ਕੁੱਲ ਉਤਪਾਦਨ 224 ਦਾ ਹੁੰਦਾ, ਜਦੋਂ 8 ਮਜ਼ਦੂਰਾਂ ਨੂੰ ਲਗਾਉਂਦੇ ਹਾਂ ਤਾਂ ਵੀ ਕੁੱਲ ਉਤਪਾਦਨ ਜਿਹੜਾ 224 ਦਾ ਹੁੰਦਾ। ਅਤੇ ਉਸ ਤੋਂ ਬਾਅਦ ਮਤਲਬ ਦਿਸ ਇਜ਼ ਦਾ ਪੁਆਇੰਟ ਆਫ ਸੈਚੂਰੇਸ਼ਨ, ਮਤਲਬ ਕਿ ਮੈਕਸੀਮਮ ਜਿੰਨਾ ਉਤਪਾਦਨ ਹੋਣਾ ਚਾਹੀਦਾ ਉਨਾ ਹੋ ਜਾਂਦਾ। ਜਦੋਂ ਅਸੀਂ 9ਵੇਂ ਮਜ਼ਦੂਰ ਨੂੰ ਕੰਮ 'ਤੇ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਵਧਣ ਦੀ ਜਗ੍ਹਾ 'ਤੇ ਘੱਟਦਾ, 224 ਤੋਂ ਘੱਟ ਕੇ 216 ਹੋ ਜਾਂਦਾ। ਅਤੇ ਇਸੀ ਤਰ੍ਹਾਂ ਜਦੋਂ 9ਵਾਂ ਤੋਂ 10ਵਾਂ ਮਜ਼ਦੂਰ ਕੰਮ 'ਤੇ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਹੋਰ ਘੱਟ ਜਾਂਦਾ ਹੈ, ਪਹਿਲਾਂ ਨਾਲੋਂ 216 ਤੋਂ ਘੱਟ ਕੇ 200 ਹੋ ਜਾਂਦਾ। ਪਹਿਲਾਂ ਕੁੱਲ ਉਤਪਾਦਨ -8 ਹੋਇਆ ਸੀ, ਪਹਿਲਾਂ ਸਿਰਫ 8 ਘਟਿਆ ਸੀ ਇਕਾਈਆਂ, ਹੁਣ ਪਹਿਲਾਂ ਨਾਲੋਂ ਡਬਲ ਘਟ ਗਈਆਂ, 16 ਇਕਾਈਆਂ ਦੇ ਵਿੱਚ ਦਾ ਘਾਟਾ। ਤਾਂ ਹੁਣ ਜੇ ਅਸੀਂ ਉਸ ਤੋਂ ਉਤਪਾਦਨ ਲੈਣਾ ਹੈ ਤਾਂ ਜੇ ਅਸੀਂ ਕੁੱਲ ਉਤਪਾਦਨ ਨੂੰ, ਮਤਲਬ ਜਿਹੜੀ ਥਰਡ ਕੋਲਮ ਹੈ, ਥਰਡ ਕੋਲਮ ਨੂੰ ਅਸੀਂ ਸੈਕਿੰਡ ਕੋਲਮ ਨਾਲ ਡਿਵਾਈਡ ਕਰਦੇ ਹਾਂ, ਪਹਿਲੀ ਕੋਲਮ ਦੇ ਵਿੱਚ ਜਿਹੜੀ ਪੂੰਜੀ ਦੀ ਇਕਾਈਆਂ ਨੇ ਉਹ ਸਥਿਰ ਹੈ, ਮਤਲਬ ਜੇ 20 ਨੂੰ 1 ਦੇ ਨਾਲ, 16 ਨੂੰ 2 ਦੇ ਨਾਲ, 160 ਨੂੰ 3 ਦੇ ਨਾਲ ਡਿਵਾਈਡ ਕਰਦੇ, ਮਤਲਬ ਕੁੱਲ ਉਤਪਾਦਨ ਨੂੰ ਜਿਹੜਾ ਵੇਰੀਏਬਲ ਫੈਕਟਰ ਹੈ, ਜਿਹੜਾ ਪਰਿਵਰਤਨਸ਼ੀਲ ਸਾਧਨ ਹੈ ਮਜ਼ਦੂਰ, ਉਹਦੇ ਨਾਲ ਡਿਵਾਈਡ ਕਰਦੇ ਤਾਂ ਸਾਡੇ ਕੋਲ ਉਸ ਉਤਪਾਦਨ ਆ ਜਾਂਦਾ। ਜਿਸ ਤਰ੍ਹਾਂ 20 ÷ 1, 60 ÷ 2, 120 ÷ 3, 160 ÷ 4, ਇਸ ਤਰ੍ਹਾਂ ਜਦੋਂ ਅਸੀਂ ਕਰਦੇ ਹਾਂ ਤਾਂ ਇਹ ਆ ਗਿਆ ਐਵਰੇਜ ਪ੍ਰੋਡਕਸ਼ਨ। ਅਤੇ ਜੇ ਅਸੀਂ ਮਾਰਜਨ ਪ੍ਰੋਡਕਸ਼ਨ ਦੀ ਗੱਲ ਕਰਦੇ ਹਾਂ ਤਾਂ ਮਾਰਜਨ ਪ੍ਰੋਡਕਸ਼ਨ 'ਚ ਅਸੀਂ ਦੇਖਦੇ ਹਾਂ ਕਿ 1 ਮਜ਼ਦੂਰ ਨੂੰ ਜਦੋਂ ਅਸੀਂ ਕੰਮ 'ਤੇ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ ਹੈ 20 ਇਕਾਈਆਂ ਦਾ ਹੁੰਦਾ, ਜਦੋਂ 2 ਨੂੰ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਜਿਹੜਾ ਹੈ 20 ਇਕਾਈਆਂ ਤੋਂ ਵੱਧ ਕੇ 60 ਹੋ ਜਾਂਦਾ। ਤਾਂ ਇਸਦਾ ਮਤਲਬ ਹੈ ਕਿ ਦੂਸਰੇ ਮਜ਼ਦੂਰ ਨੇ ਕਿੰਨੇ ਇਕਾਈਆਂ ਦਾ ਵਿੱਚ ਵਾਧਾ ਕੀਤਾ, 40, ਤਾਂ 40-40 ਕੀ ਹੋ ਗਿਆ ਸਾਡੇ ਕੋਲ ਮਾਰਜਨ ਪ੍ਰੋਡਕਸ਼ਨ। ਜਦੋਂ 2 ਮਜ਼ਦੂਰਾਂ ਨੇ 60 ਇਕਾਈਆਂ ਦਾ ਉਤਪਾਦਨ ਕੀਤਾ, 3 ਮਜ਼ਦੂਰਾਂ ਨੇ 120 ਇਕਾਈਆਂ ਦਾ ਉਤਪਾਦਨ ਕੀਤਾ, ਤਾਂ ਤੀਸਰੇ ਮਜ਼ਦੂਰ ਨੇ ਕਿੰਨੇ ਇਕਾਈਆਂ ਦਾ ਵਾਧਾ ਕੀਤਾ, 60, ਤਾਂ 60 ਜਿਹੜਾ ਹੈ ਉਹ ਮਾਰਜਨ ਪ੍ਰੋਡਕਸ਼ਨ ਹੋ ਗਿਆ। ਇਸੀ ਤਰ੍ਹਾਂ ਜਦੋਂ ਚੌਥਾ ਮਜ਼ਦੂਰ ਕੰਮ 'ਤੇ ਲਗਾਉਂਦੇ ਹਾਂ ਤਾਂ ਚੌਥਾ ਮਜ਼ਦੂਰ 40, 5ਵਾਂ ਮਜ਼ਦੂਰ 30 ਅਤੇ 6ਵਾਂ ਮਜ਼ਦੂਰ 26,
ਸੱਤਵਾਂ ਮਜ਼ਦੂਰ ਸਿਰਫ 8 ਇਕਾਈਆਂ ਦਾ ਉਤਪਾਦਨ ਕਰਦਾ ਹੈ ਅਤੇ ਜਿਹੜਾ ਨੌਵਾਂ ਮਜ਼ਦੂਰ 8ਵਾਂ ਮਜ਼ਦੂਰ ਹੈ ਉਹ ਕੋਈ ਉਤਪਾਦਨ ਦੀ ਇਕਾਈ ਵਿੱਚ ਵਾਧਾ ਨਹੀਂ ਕਰਦਾ। ਮਾਰਜਨ ਪ੍ਰੋਡਕਸ਼ਨ 8ਵੇਂ ਮਜ਼ਦੂਰ ਦੀ ਸ਼ੂਨਿਆ ਹੁੰਦੀ ਹੈ, ਜ਼ੀਰੋ ਹੁੰਦੀ ਹੈ। ਅਤੇ ਨੌਵਾਂ ਮਜ਼ਦੂਰ ਕੰਮ ਤੇ ਲਗਾਉਣ ਦੇ ਨਾਲ ਕੁੱਲ ਉਤਪਾਦਨ ਵਧਣ ਦੀ ਜਗ੍ਹਾ ਤੇ -8 ਹੋ ਜਾਂਦਾ, 8 ਇਕਾਈਆਂ ਘੱਟ ਹੋ ਜਾਂਦੀਆਂ। 10ਵਾਂ ਮਜ਼ਦੂਰ ਕੰਮ ਤੇ ਲਗਾਉਣ ਦੇ ਨਾਲ ਅਤੇ 4ਵੇਂ ਮਜ਼ਦੂਰ ਦਾ ਵੀ ਉਸ ਉਤਪਾਦਨ ਜਿਹੜਾ ਹੈ ਉਹ 40 ਹੁੰਦਾ ਹੈ ਅਤੇ 4ਵੇਂ ਮਜ਼ਦੂਰ ਤੇ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਮਾਰਜਨ ਪ੍ਰੋਡਕਸ਼ਨ ਦੇ ਬਰਾਬਰ ਹੁੰਦੀ। ਜਦੋਂ ਤੱਕ 4ਵੇਂ ਮਜ਼ਦੂਰ ਤੱਕ ਅਸੀਂ ਕੰਮ ਦੇ ਮਜ਼ਦੂਰਾਂ ਨੂੰ ਵਿੱਚ ਵਾਧਾ ਕਰਦੇ ਹਾਂ ਤਾਂ ਉਸ ਉਤਪਾਦਨ ਵੀ ਵਧਦੀ ਹੈ 20-30-40-40 ਅਤੇ ਸੀਮਾਂਤ ਉਤਪਾਦਨ ਵੀ ਪਹਿਲਾਂ 20-40-60 ਹੁੰਦੀ। ਤਾਂ ਅਸੀਂ ਆਪੋ 3 ਨੰਬਰ ਆਫ ਲੇਬਰਸ ਦੇਖਦੇ ਹਾਂ ਕਿ ਮਾਰਜਨ ਪ੍ਰੋਡਕਸ਼ਨ ਦੇ ਵਿੱਚ ਵਾਧਾ ਜਿਹੜਾ ਹੈ ਉਹ ਉਸ ਉਤਪਾਦਨ ਤੋਂ ਜ਼ਿਆਦਾ ਹੁੰਦਾ, ਮਤਲਬ ਉਸ ਉਤਪਾਦਨ ਵੀ ਵਧਦੀ ਹੈ, ਸੀਮਾਂਤ ਉਤਪਾਦਨ ਵੀ ਵਧਦੀ ਹੈ। ਸ਼ੁਰੂ ਵਿੱਚ ਮਾਰਜਨ ਪ੍ਰੋਡਕਸ਼ਨ ਵਿੱਚ ਵਾਧਾ ਉਸ ਉਤਪਾਦਨ ਦੇ ਨਾਲੋਂ ਜ਼ਿਆਦਾ ਹੁੰਦਾ। ਪਹਿਲਾ ਰਿਲੇਸ਼ਨਸ਼ਿਪ ਤਾਂ ਇਹ ਹੈ ਐਵਰੇਜ ਪ੍ਰੋਡਕਸ਼ਨ ਅਤੇ ਮਾਰਜਨ ਪ੍ਰੋਡਕਸ਼ਨ। ਅਤੇ ਇਸ ਹਾਲਤ ਤੱਕ ਜਦੋਂ ਮਾਰਜਨ ਪ੍ਰੋਡਕਸ਼ਨ ਵਿੱਚ ਵਾਧਾ ਉਸ ਉਤਪਾਦਨ ਦੇ ਨਾਲੋਂ ਜ਼ਿਆਦਾ ਹੁੰਦਾ, ਇਸ ਹੱਦ ਤੱਕ ਕੁੱਲ ਉਤਪਾਦਨ ਵਿੱਚ ਵਾਧਾ ਵਧਦੀ ਹੋਈ ਦਰ ਦਾ ਹੁੰਦਾ। ਵਧਦੀ ਹੋਈ ਦਰ ਦਾ ਮਤਲਬ ਕਿ ਜਿੰਨਾ ਉਤਪਾਦਨ ਵਿੱਚ ਵਾਧਾ ਹੋਣਾ ਚਾਹੀਦਾ ਉਸ ਤੋਂ ਜ਼ਿਆਦਾ ਹੁੰਦਾ, ਮਤਲਬ 20-60 ਹੋ ਗਿਆ, 60-120 ਹੋ ਗਿਆ, ਜਿੰਨਾ ਉਤਪਾਦਨ ਵਧਣਾ ਚਾਹੀਦਾ ਉਸ ਤੋਂ ਜ਼ਿਆਦਾ ਹੁੰਦਾ। ਫਿਰ 4ਵੇਂ ਮਜ਼ਦੂਰ ਨੂੰ ਜਦੋਂ ਅਸੀਂ ਕੰਮ ਤੇ ਲਗਾਉਂਦੇ ਹਾਂ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਉਹ ਮਾਰਜਨ ਪ੍ਰੋਡਕਸ਼ਨ ਦੀ ਕੀ ਹੋ ਜਾਂਦੀ ਹੈ ਬਰਾਬਰ। ਐਵਰੇਜ ਪ੍ਰੋਡਕਸ਼ਨ ਉਸ ਉਤਪਾਦਨ ਜਿਹੜੀ ਹੈ ਉਹ ਸੀਮਾਂਤ ਉਤਪਾਦਨ ਦੇ ਬਰਾਬਰ ਹੋ ਜਾਂਦੀ ਹੈ। ਅਤੇ ਇਸ ਤੋਂ ਬਾਅਦ ਜਦੋਂ ਅਸੀਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਕਰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਕੁੱਲ ਉਤਪਾਦਨ ਵਿੱਚ ਵਾਧਾ ਜਿਹੜਾ ਹੈ ਪਤਾ ਤਾਂ ਹੁੰਦਾ ਹੈ ਪਰੰਤੂ ਘਟਦੀ ਹੋਈ ਦਰ ਨਾਲ ਹੁੰਦਾ। ਅਪ ਟੂ 7th ਯੂਨਿਟ ਮਤਲਬ 160 ਤੋਂ 190 30 ਵੱਧ ਗਏ, ਫਿਰ ਜਿਹੜੇ ਨੇ 26 ਵੱਧ ਗਏ, ਫਿਰ ਜਿਹੜੇ ਨੇ 8 ਵੱਧ ਗਏ, ਮਤਲਬ ਕੁੱਲ ਉਤਪਾਦਨ ਵਿੱਚ ਵਾਧਾ ਹੋ ਰਿਹਾ ਪਰੰਤੂ ਘਟਦੀ ਦਰ, ਘਟਦੀ ਦਰ ਮੀਨਸ ਜਿੰਨਾ ਹੋਣਾ ਚਾਹੀਦਾ ਉਸ ਤੋਂ ਘੱਟ ਦਰ ਨਾਲ ਵੱਧ ਹੈ। ਮਤਲਬ ਕਿ ਜਿਹੜਾ ਹੈ 4th ਯੂਨਿਟ ਤੋਂ ਬਾਅਦ ਅਸੀਂ ਦੇਖਦੇ ਹਾਂ ਕਿ ਉਸ ਉਤਪਾਦਨ 36 ਤੋਂ 32 ਅਤੇ ਇਸ ਹਾਲਤ 'ਚ ਮਾਰਜਨ ਪ੍ਰੋਡਕਸ਼ਨ ਵੀ ਘੱਟ ਰਿਹਾ 30-26, 26-28 ਤਾਂ ਅਸੀਂ ਦੇਖਦੇ ਹਾਂ ਕਿ 5th, 6th, and 7th ਜਦੋਂ ਮਜ਼ਦੂਰ ਅਸੀਂ ਕੰਮ 'ਤੇ ਲਗਾਉਂਦੇ ਹਾਂ ਉਤਾਰਨੇ ਹਾਂ ਤਾਂ ਉਸ ਉਤਪਾਦਨ ਵੀ ਘੱਟ ਰਿਹਾ, ਸੀਮਾਂਤ ਉਤਪਾਦਨ ਵੀ ਘੱਟ ਰਿਹਾ, ਪਰ ਸੀਮਾਂਤ ਉਤਪਾਦਨ ਵਿੱਚ ਘਾਟਾ ਉਸ ਉਤਪਾਦਨ ਦੇ ਨਾਲੋਂ ਜ਼ਿਆਦਾ ਹੋ ਰਿਹਾ, ਸੀਮਾਂਤ ਉਤਪਾਦਨ ਵਿੱਚ ਘਾਟਾ ਜ਼ਿਆਦਾ ਹੋ ਰਿਹਾ ਅਤੇ ਉਸ ਉਤਪਾਦਨ ਵਿੱਚ ਘਾਟਾ ਜਿਹੜਾ ਹੈ ਉਹ ਘੱਟ ਰਿਹਾ। ਜਦੋਂ ਅਸੀਂ 7th ਯੂਨਿਟ ਜਿਹੜੀ ਹੈ ਮਜ਼ਦੂਰ ਦੀ ਕੰਮ 'ਤੇ ਲਗਾਉਂਦੇ ਹਾਂ ਤਾਂ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਉਹ 224 ਹੋਵੇ, ਜਦੋਂ 8th ਲਗਾਉਂਦੇ ਹਾਂ ਤਾਂ ਵੀ 224 ਹੋਵੇ, ਟੋਟਲ ਪ੍ਰੋਡਕਸ਼ਨ ਵਿੱਚ ਕੋਈ ਚੇਂਜ ਨਹੀਂ ਆਉਂਦੀ। ਇਸ ਹਾਲਤ ਦੇ ਵਿੱਚ ਜਿਹੜੀ ਐਵਰੇਜ ਪ੍ਰੋਡਕਸ਼ਨ ਜਿਹੜੀ ਘੱਟ ਦਿੱਤਾ ਹੈ ਪਰ ਰਹਿੰਦੀ ਪੋਜ਼ੀਟਿਵ 32-28 ਹੋ ਗਈ, ਲੇਕਿਨ ਜਿਹੜੀ ਮਾਰਜਨ ਪ੍ਰੋਡਕਸ਼ਨ ਹੈ ਉਹ 8 ਤੋਂ ਘੱਟ ਕੇ ਕੀ ਹੋ ਗਈ, 0 ਹੋ ਗਈ। ਮਤਲਬ ਕਿ ਜਿੱਥੇ ਮਾਰਜਨ ਪ੍ਰੋਡਕਸ਼ਨ 0 ਹੈ ਉੱਥੇ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਪੋਜ਼ੀਟਿਵ ਹੈ, ਪਰੰਤੂ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਉਹ ਕੁੱਲ ਉਤਪਾਦਨ ਜਿਹੜਾ ਹੈ ਉਸ ਹਾਲਤ ਵਿੱਚ ਕੀ ਹੈ ਮੈਕਸੀਮਮ।
ਇਸ ਦਾ ਮਤਲਬ ਜਦੋਂ ਮਾਰਜਨ ਪ੍ਰੋਡਕਸ਼ਨ ਜ਼ੀਰੋ ਹੈ, ਇਹ ਰਿਲੇਸ਼ਨਸ਼ਿਪ ਨੂੰ ਖਿਆਲ ਰੱਖਣਾ ਕਿ ਜਦੋਂ ਮਾਰਜਨ ਪ੍ਰੋਡਕਸ਼ਨ ਜ਼ੀਰੋ ਹੋਏਗੀ ਤਾਂ ਟੋਟਲ ਪ੍ਰੋਡਕਸ਼ਨ ਜਿਹੜਾ ਹੈ ਉਸ ਲੈਵਲ 'ਤੇ ਮੈਕਸੀਮਮ ਹੋਏਗਾ ਅਤੇ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਉਹ ਹਮੇਸ਼ਾ ਹੀ ਪੋਜ਼ਿਟਿਵ ਹੋਏਗੀ। ਪੋਜ਼ਿਟਿਵ ਦਾ ਮਤਲਬ ਜ਼ੀਰੋ ਤੋਂ ਜ਼ਿਆਦਾ ਹੋਏਗੀ। ਉਸ ਤੋਂ ਬਾਅਦ 8th ਇਕਾਈਆਂ ਤੋਂ ਬਾਅਦ ਜਦੋਂ ਅਸੀਂ 9th ਐਂਡ 10th ਯੂਨਿਟ ਮਜ਼ਦੂਰ ਦੀ ਲਗਾਉਂਦੇ ਹਾਂ, 9ਵੀਂ ਅਤੇ 10ਵੀਂ ਇਕਾਈ ਮਜ਼ਦੂਰ ਦੀ ਲਗਾਉਂਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਕੁੱਲ ਉਤਪਾਦਨ ਪਹਿਲਾਂ ਨਾਲੋਂ ਘਟਣਾ ਸ਼ੁਰੂ ਹੋ ਜਾਂਦਾ ਹੈ। 224 ਤੋਂ 216, 216 ਤੋਂ 200 ਇਕਾਈਆਂ ਦਾ ਹੋ ਜਾਂਦਾ ਹੈ। ਪਹਿਲਾਂ ਨਾਲੋਂ ਘੱਟ ਰਿਹਾ, ਮਤਲਬ ਵੱਧ ਨਹੀਂ ਰਿਹਾ, ਘੱਟ ਰਿਹਾ। ਇਸ ਸਾਲ ਦੇ ਵਿੱਚ ਵੀ ਜਿਹੜੀ ਐਵਰੇਜ ਪ੍ਰੋਡਕਸ਼ਨ ਘੱਟ ਰਹੀ ਹੈ ਪਰੰਤੂ ਰਹਿੰਦੀ ਪੋਜ਼ਿਟਿਵ ਹੈ, ਲੇਕਿਨ ਇਸ ਹਾਲਤ ਦੇ ਵਿੱਚ ਮਾਰਜਨ ਪ੍ਰੋਡਕਸ਼ਨ ਜਿਹੜੀ ਹੈ ਰਿਣਾਤਮਕ ਹੋ ਜਾਂਦੀ ਹੈ, ਨੈਗੇਟਿਵ ਹੋ ਜਾਂਦੀ ਹੈ, ਜ਼ੀਰੋ ਤੋਂ ਵੀ ਘੱਟ ਜਾਂਦੀ ਹੈ। ਇਹਦਾ ਮਤਲਬ ਕਿ ਜਿਹੜੇ ਅਸੀਂ ਅਤਿਰਿਕਤ ਮਜ਼ਦੂਰ ਲਗਾ ਰਹੇ ਹਾਂ, ਐਡੀਸ਼ਨਲ ਅਸੀਂ ਮਜ਼ਦੂਰ ਲਗਾ ਰਹੇ ਹਾਂ, ਐਡੀਸ਼ਨਲ ਮਜ਼ਦੂਰ ਲਗਾਉਣ ਦੇ ਨਾਲ ਕੁੱਲ ਉਤਪਾਦਨ ਪਹਿਲਾਂ ਨਾਲੋਂ ਘੱਟ ਰਿਹਾ ਹੈ ਅਤੇ ਜਿਹੜਾ ਅਤਿਰਿਕਤ ਮਜ਼ਦੂਰ ਹੈ ਉਤਪਾਦਨ ਵਿੱਚ, ਕੁੱਲ ਉਤਪਾਦਨ ਵਿੱਚ ਵਾਧੇ ਦੀ ਜਗ੍ਹਾ 'ਤੇ ਕੁੱਲ ਉਤਪਾਦਨ ਜਿਹੜਾ ਹੈ ਉਹ ਘਟਾ ਰਿਹਾ ਹੈ। ਇਸੇ ਕਈ ਰੀਜ਼ਨ ਹੋ ਸਕਦੇ, ਉਹ ਰੀਜ਼ਨ ਆਪਾਂ ਨੈਕਸਟ ਐਕਸਪਲੇਨ ਕਰਾਂਗੇ ਇਸੀ ਚੈਪਟਰ ਦੇ ਵਿੱਚ, ਇਸੀ ਲੈਕਚਰ ਦੇ ਵਿੱਚ। ਤਾਂ ਇਹ ਟੇਬਲ ਦੇ ਨਾਲ ਅਸੀਂ ਰਿਲੇਸ਼ਨਸ਼ਿਪ ਨੂੰ ਡਿਸਕਸ ਕਰ ਸਕਦੇ ਹਾਂ, ਆਪਾਂ ਕੀਤਾ ਵੀ ਹੈ। ਤਾਂ ਹੁਣ ਇਹ ਅਸੀਂ ਐਕਸਪਲੇਨ ਕਰਦੇ ਹਾਂ ਕਿ ਮਾਰਜਨਲ ਪ੍ਰੋਡਕਟ ਇਜ ਗ੍ਰੇਟਰ ਦੈਨ ਐਵਰੇਜ ਪ੍ਰੋਡਕਟ ਦੈਨ ਐਵਰੇਜ ਪ੍ਰੋਡਕਟ ਇਜ ਸੇਲ। ਇਸ ਦਾ ਮਤਲਬ ਜਦੋਂ ਉਸ ਉਤਪਾਦਨ ਵੱਧਦਾ ਹੈ ਤਾਂ ਸੀਮਾਂਤ ਉਤਪਾਦਨ ਵਿੱਚ ਵਾਧਾ ਉਸ ਉਤਪਾਦਨ ਦੇ ਨਾਲੋਂ ਕੀ ਹੈ, ਜ਼ਿਆਦਾ, ਠੀਕ ਹੈ। ਅਤੇ ਇਸ ਹਾਲਤ ਦੇ ਵਿੱਚ ਜਿਹੜੀ ਟੋਟਲ ਪ੍ਰੋਡਕਸ਼ਨ ਹੈ ਉਸਦੇ ਵਿੱਚ ਵਾਧਾ ਜਿਹੜਾ ਹੈ ਵੱਧੀ ਕਰਨਾ ਹੈ। ਤਾਂ ਕੋਮੇ ਤੋਂ ਬਾਅਦ ਉਹ ਕਹਿੰਦਾ ਹੈ ਇਕੁਅਲਸ ਐਵਰੇਜ ਪ੍ਰੋਡਕਸ਼ਨ ਪ੍ਰੋਡਕਟ ਵੈਨ ਐਵਰੇਜ ਪ੍ਰੋਡਕਸ਼ਨ ਪ੍ਰੋਡਕਟ ਇਸ ਮੈਕਸੀਮਮ। ਇਸਦੇ ਬਰਾਬਰ ਹੁੰਦਾ ਮਾਰਜਨ ਪ੍ਰੋਡਕਸ਼ਨ ਜਿਹੜੀ ਹੈ ਐਵਰੇਜ ਪ੍ਰੋਡਕਟ ਦੇ ਉਦੋਂ ਬਰਾਬਰ ਹੁੰਦੀ ਹੈ ਜਦੋਂ ਐਵਰੇਜ ਪ੍ਰੋਡਕਟ ਜਿਹੜੀ ਹੈ ਮੈਕਸੀਮਮ ਹੁੰਦੀ ਹੈ। ਇਸ ਨੂੰ ਅਸੀਂ ਇਸ ਤਰ੍ਹਾਂ ਵੀ ਐਕਸਪਲੇਨ ਕਰ ਸਕਦੇ ਹਾਂ ਕਿ ਮਾਰਜਨ ਪ੍ਰੋਡਕਟ ਜਿਹੜੀ ਹੈ ਹਮੇਸ਼ਾ ਹੀ, ਆਈ ਐਮ ਯੂਜ਼ਿੰਗ ਦਾ ਵਰਡ ਆਲਵੇਜ਼, ਹਮੇਸ਼ਾ ਮਾਰਜਨ ਪ੍ਰੋਡਕਟ ਕਰਵ ਹਮੇਸ਼ਾ ਐਵਰੇਜ ਪ੍ਰੋਡਕਟ ਕਰਵ ਨੂੰ ਸਭ ਤੋਂ ਉੱਪਰਲੇ ਬਿੰਦੂ ਤੋਂ ਕੱਟੇਗੀ, ਮੈਕਸੀਮਮ ਪੁਆਇੰਟ 'ਤੇ ਕੱਟੇਗੀ। ਉਸ ਮੈਕਸੀਮਮ ਪੁਆਇੰਟ 'ਤੇ ਮਾਰਜਨ ਪ੍ਰੋਡਕਸ਼ਨ ਐਵਰੇਜ ਪ੍ਰੋਡਕਸ਼ਨ ਦੇ ਕੀ ਹੋਏਗੀ, ਬਰਾਬਰ ਹੋਏਗੀ, ਠੀਕ ਹੈ। ਮਤਲਬ ਦੈਟ ਇਜ ਇਕੁਅਲਸ, ਇਕੁਅਲਸ ਇਕੁਅਲਸ ਮੀਨਸ ਮਾਰਜਨ ਪ੍ਰੋਡਕਸ਼ਨ ਇਕੁਅਲਸ ਐਵਰੇਜ ਪ੍ਰੋਡਕਟ, ਮਤਲਬ ਸੀਮਾਂਤ ਉਤਪਾਦਨ ਉਸ ਉਤਪਾਦਨ ਦੇ ਬਰਾਬਰ ਹੋਏਗੀ ਜਦੋਂ ਉਸ ਉਤਪਾਦਨ ਕੀ ਹੈ, ਮੈਕਸੀਮਮ ਹੈ। ਐਂਡ ਇਟਸ ਲੈਸ ਦੈਨ ਐਵਰੇਜ ਪ੍ਰੋਡਕਟ ਵੈਨ ਐਵਰੇਜ ਪ੍ਰੋਡਕਟ ਇਜ ਫਾਲ। ਤਾਂ ਸੀਮਾਂਤ ਉਤਪਾਦਨ ਉਦੋਂ ਘਟੇਗੀ ਜਦੋਂ ਉਸ ਉਤਪਾਦਨ ਜਿਹੜੀ ਹੈ ਘਟਦੀ ਹੈ। ਤਾਂ ਉਸ ਹਾਲਤ ਦੇ ਵਿੱਚ ਉਸ ਉਤਪਾਦਨ ਜਦੋਂ ਘਟਦੀ ਹੈ ਤਾਂ ਸੀਮਾਂਤ ਉਤਪਾਦਨ ਵੀ ਘਟੇਗੀ, ਪਰੰਤੂ ਸੀਮਾਂਤ ਉਤਪਾਦਨ ਵਿੱਚ ਘਾਟਾ ਉਸ ਉਤਪਾਦਨ ਦੇ ਨਾਲੋਂ ਕੀ ਹੋਏਗਾ, ਜ਼ਿਆਦਾ ਹੋਏਗਾ। ਇਹ ਬਹੁਤ ਹੀ ਕੰਮ ਦੀ ਜਿਹੜੀ ਸਟੇਟਮੈਂਟ ਹੈ, ਬਹੁਤ ਹੀ ਇੰਪੋਰਟੈਂਟ ਸਟੇਟਮੈਂਟ ਹੈ। ਇਹਨਾਂ ਦੇ ਰਿਲੇਸ਼ਨਸ਼ਿਪ ਨੂੰ ਸ਼ੋ ਕਰਨ ਦੇ ਲਈ ਮੈਂ ਰਿਪੀਟ ਕਰਦਾ, ਪਹਿਲੀ ਕੋਰਨੇ ਤੱਕ ਸਾਨੂੰ ਇਹ ਸ਼ੋ ਹੁੰਦਾ ਹੈ ਕਿ ਜਦੋਂ ਸੀਮਾਂਤ ਉਤਪਾਦਨ ਵੱਧਦਾ ਹੈ ਉਸ ਉਤਪਾਦਨ, ਜਦੋਂ ਉਸ ਉਤਪਾਦਨ ਵੱਧਦਾ ਹੈ ਸੀਮਾਂਤ ਉਤਪਾਦਨ ਵਿੱਚ ਹੀ ਵਾਧਾ ਹੁੰਦਾ ਹੈ, ਪਰ ਸੀਮਾਂਤ ਉਤਪਾਦਨ ਵਿੱਚ ਵਾਧਾ ਉਸ ਉਤਪਾਦਨ ਨਾਲੋਂ ਜ਼ਿਆਦਾ।
ਦੂਸਰੀ ਗੱਲ ਜਿਹੜੀ ਗੱਲ ਕਰ ਰਿਹਾ ਹੈ ਕਿ ਸੀਮਾਂਤ ਉਤਪਾਦਨ ਵਰਕਰ ਹਮੇਸ਼ਾ ਹੀ ਉਸ ਉਤਪਾਦਨ ਵਰਕਰ ਨੂੰ ਕਰਨ ਨੂੰ ਸਭ ਤੋਂ ਉੱਪਰਲੇ ਬਿੰਦੂ ਉੱਤੇ ਕੱਢਦੇ ਹਨ। ਠੀਕ ਹੈ, ਜਾਂ ਜਦੋਂ ਐਵਰੇਜ ਪ੍ਰੋਡਕਟ ਜਿਹੜੀ ਮੈਕਸੀਮਮ ਹੋਏਗੀ ਉਦੋਂ ਸੀਮਾਂਤ ਉਤਪਾਦਨ ਉਸ ਉਤਪਾਦਨ ਦੇ ਕੀ ਹੋਏਗੀ ਪ੍ਰਾਪਤ ਹੋਏਗੀ, ਅਤੇ ਜਦੋਂ ਉਸ ਉਤਪਾਦਨ ਘਟਦਾ ਤਾਂ ਸੀਮਾਂਤ ਉਤਪਾਦਨ ਵੀ ਘਟਦਾ, ਪਰੰਤੂ ਸੀਮਾਂਤ ਉਤਪਾਦਨ ਵਿੱਚ ਘਾਟਾ ਐਕਸਪਲੇਨ ਕਰਦਾ ਰਿਲੇਸ਼ਨਸ਼ਿਪ ਨੂੰ ਐਵਰੇਜ ਪ੍ਰੋਡਕਸ਼ਨ ਅਤੇ ਮਾਰਜਨ ਪ੍ਰੋਡਕਸ਼ਨ 'ਚ। ਤਾਂ ਇਹਦੇ ਵਿੱਚ ਰਿਲੇਸ਼ਨਸ਼ਿਪ ਹੈ ਬਿਟਵੀਨ ਐਮ ਪੀ ਐਂਡ ਏ ਪੀ ਕਰਵਸ, ਰਿਲੇਸ਼ਨਸ਼ਿਪ ਬਿਟਵੀਨ ਟੋਟਲ ਪ੍ਰੋਡਕਟ ਐਂਡ ਮਾਰਜਨ ਪ੍ਰੋਡਕਟ। ਇਸ ਰਿਲੇਸ਼ਨਸ਼ਿਪ ਨੂੰ ਦੇਖਣ ਤੋਂ ਪਹਿਲਾਂ ਆਪਾਂ ਕਰਵਸ ਨੂੰ ਦੇਖਦੇ ਹਾਂ। ਆਹ ਕਰਵਸ, ਇਸ ਕਰਵ ਦੇ ਵਿੱਚ ਅਸੀਂ ਦੇਖ ਰਹੇ ਹਾਂ 7.1 ਦੇ ਵਿੱਚ ਦੋ ਪਾਰਟ ਨੇ ਡਾਇਗਰਾਮ ਦੇ। ਇਹ ਪਾਰਟ ਜਿਹੜਾ ਹੈ ਟੋਟਲ ਪ੍ਰੋਡਕਸ਼ਨ ਕਰਵ ਨੂੰ ਸ਼ੋਅ ਕਰ ਰਿਹਾ, ਅਤੇ ਹੇਠਾਂ ਜਿਹੜਾ ਪਾਰਟ ਹੈ ਬੀ ਪਾਰਟ ਜਿਹੜਾ ਹੈ ਉਹ ਐਵਰੇਜ ਪ੍ਰੋਡਕਸ਼ਨ ਅਤੇ ਮਾਰਜਨਲ ਪ੍ਰੋਡਕਸ਼ਨ ਨੂੰ ਸ਼ੋਅ ਕਰ ਰਿਹਾ। ਅਤੇ ਅਸੀਂ ਉੱਪਰਲੀ ਡਾਇਗਰਾਮ ਦੇ ਵਿੱਚ ਵਾਈ ਐਕਸਿਸ 'ਤੇ ਅਸੀਂ ਆਊਟਪੁੱਟ ਲੈ ਰਹੇ ਹਾਂ ਪ੍ਰਤੀ ਮਜ਼ਦੂਰ ਮਤਲਬ ਕਿ ਅਸੀਂ, ਅਤੇ ਐਕਸ ਐਕਸਿਸ 'ਤੇ ਅਸੀਂ ਲੈ ਰਹੇ ਹਾਂ ਵੇਰੀਏਬਲ ਫੈਕਟਰ, ਦੈਟ ਇਜ਼ ਦਾ ਲੇਬਰ। ਠੀਕ ਹੈ, ਤਾਂ ਉੱਪਰਲੀ ਡਾਇਗਰਾਮ ਦੇ ਵਿੱਚ ਇਹ ਪਾਰਟ 'ਚ ਅਸੀਂ ਦੇਖਦੇ ਹਾਂ ਕਿ ਜਦੋਂ ਅਸੀਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਕਰਦੇ ਹਾਂ ਤਾਂ ਟੋਟਲ ਪ੍ਰੋਡਕਸ਼ਨ ਵਿੱਚ ਵਾਧਾ ਵਧਦੀ ਹੀ ਜ਼ਿਆਦਾ ਹੁੰਦਾ ਹੈ। ਕੁੱਲ ਉਤਪਾਦਨ ਵਿੱਚ ਵਾਧਾ, ਤਿੰਨ ਮਜ਼ਦੂਰਾਂ ਦੀ ਇਕਾਈਆਂ ਤੱਕ ਕੁੱਲ ਉਤਪਾਦਨ ਵਿੱਚ ਵਾਧਾ ਵਧਦੀ ਹੀ ਜ਼ਿਆਦਾ ਹੁੰਦਾ, ਅਤੇ ਇਹ ਬਿੰਦੂ ਨੂੰ ਅਸੀਂ ਪੁਆਇੰਟ ਆਫ ਇਨਫਲੈਕਸ਼ਨ ਕਹਿੰਦੇ ਹਾਂ, ਇਹਨੂੰ ਅਸੀਂ ਮੋੜ ਬਿੰਦੂ ਕਹਿੰਦੇ ਹਾਂ। ਇਨਫਲੈਕਸ਼ਨ ਵਿੱਚ ਮੋੜ ਬਿੰਦੂ ਮਤਲਬ ਕਿ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਕਰਨ ਨਾਲ ਅਪ ਟੂ ਇਹ ਪੁਆਇੰਟ ਕੁੱਲ ਉਤਪਾਦਨ ਵਿੱਚ ਵਾਧਾ ਵਧਦੀ ਹੀ ਜ਼ਿਆਦਾ ਹੁੰਦਾ। ਜਦੋਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਤਿੰਨ ਇਕਾਈਆਂ ਤੋਂ ਜ਼ਿਆਦਾ ਹੋ ਜਾਂਦੀ ਹੈ, ਈ ਤੋਂ ਲੈ ਕੇ ਐਫ ਤੱਕ, ਤਾਂ ਕੁੱਲ ਉਤਪਾਦਨ ਵਿੱਚ ਵਾਧਾ ਜਿਹੜਾ ਹੈ ਉਹ ਘਟਦੀ ਹੀ ਜ਼ਿਆਦਾ ਹੁੰਦਾ ਹੈ। ਅਤੇ ਫਿਰ ਐਫ ਬਿੰਦੂ ਤੋਂ ਬਾਅਦ ਜਦੋਂ ਕੁੱਲ ਅਸੀਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਕਰਦੇ ਹਾਂ, ਐਫ ਤੋਂ ਲੈ ਕੇ ਉੱਪਰਲੇ ਪੁਆਇੰਟ ਤੱਕ, ਇਹ ਪੁਆਇੰਟ ਜਿਹੜਾ ਕਲੀਅਰ ਨਹੀਂ ਹੈ, ਸ਼ਾਇਦ ਜੀ ਪੁਆਇੰਟ ਹੈ, ਅਪ ਟੂ ਜੀ ਪੁਆਇੰਟ ਕੁੱਲ ਉਤਪਾਦਨ ਵਿੱਚ ਵਾਧਾ ਘਟਦੀ ਹੋਈ ਦਰ ਨਾਲ ਹੀ ਹੁੰਦਾ, ਮਤਲਬ ਈ ਤੋਂ ਲੈ ਕੇ ਜੀ ਤੱਕ ਕੁੱਲ ਉਤਪਾਦਨ ਵਿੱਚ ਵਾਧਾ ਘਟਦੀ ਹੋਈ ਦਰ ਨਾਲ ਹੁੰਦਾ। ਅਤੇ ਜੀ ਪੁਆਇੰਟ 'ਤੇ ਕੁੱਲ ਉਤਪਾਦਨ ਜਿਹੜਾ ਹੈ ਮੈਕਸੀਮਮ ਹੁੰਦਾ ਹੈ, ਜਦੋਂ ਅਸੀਂ ਮਜ਼ਦੂਰਾਂ ਦੀਆਂ 8 ਇਕਾਈਆਂ ਲਗਾਉਂਦੇ ਹਾਂ ਤਾਂ ਕੁੱਲ ਉਤਪਾਦਨ ਮੈਕਸੀਮਮ ਹੁੰਦਾ। ਲੇਕਿਨ 8 ਤੋਂ ਬਾਅਦ ਜਦੋਂ ਅਸੀਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਕਰਦੇ ਹਾਂ ਤਾਂ ਕੁੱਲ ਉਤਪਾਦਨ ਜਿਹੜੀ ਹੈ ਉਹ ਘੱਟਣੀ ਸ਼ੁਰੂ ਹੋ ਜਾਂਦੀ। ਤਾਂ ਇਹ ਸਾਡੀ ਉੱਪਰਲੀ ਡਾਇਗਰਾਮ ਦੀ ਐਕਸਪਲੇਨੇਸ਼ਨ। ਜਿਹੜਾ ਬੀ ਪਾਰਟ ਹੈ, ਬੀ ਪਾਰਟ ਦੇ ਵਿੱਚ ਡੀ ਪੀ ਕੀ ਹੈ, ਟੋਟਲ ਪ੍ਰੋਡਕਸ਼ਨ ਦਾ ਕੁੱਲ ਉਤਪਾਦਨ ਵਰਕਰ ਹੈ। ਹੇਠਲੀ ਬੀ ਪਾਰਟ ਦੇ ਵਿੱਚ ਅਸੀਂ ਪ੍ਰਤੀ ਮਜ਼ਦੂਰ ਉਤਪਾਦਨ ਦੀ ਇਕਾਈ ਐਕਸ ਵਾਈ ਐਕਸਿਸ 'ਤੇ ਲੈ ਰਹੇ ਹਾਂ, ਅਤੇ ਪ੍ਰਤੀ ਸਮੇਂ ਅਸੀਂ ਮਜ਼ਦੂਰਾਂ ਦੀ ਸੰਖਿਆ ਵਿੱਚ ਵਾਧਾ ਜਿਹੜਾ ਹੈ ਉਹ ਐਕਸ ਐਕਸਿਸ 'ਤੇ ਲੈ ਰਹੇ ਹਾਂ। ਏ ਪੀ ਐਲ ਜਿਹੜੀ ਕਰਵ ਹੈ ਮਜ਼ਦੂਰਾਂ ਦੀ ਔਸਤ ਉਤਪਾਦਨ ਵਰਕਰ ਨੂੰ ਸ਼ੋਅ ਕਰਦੀ ਹੈ, ਅਤੇ ਐਮ ਪੀ ਐਲ ਵਰਕਰ ਜਿਹੜੀ ਹੈ ਮਜ਼ਦੂਰਾਂ ਦੀ ਸੀਮਾਂਤ ਉਤਪਾਦਨ ਵਰਕਰ ਨੂੰ ਸ਼ੋਅ ਕਰਦੀ। ਤਾਂ ਜਦੋਂ ਅਸੀਂ ਮਜ਼ਦੂਰਾਂ ਦੀ ਸੰਖਿਆ 1 ਤੋਂ 2, 2 ਤੋਂ 3 ਕਰਦੇ ਹਾਂ ਤਾਂ ਅਸੀਂ ਦੇਖਦੇ ਹਾਂ ਕਿ ਸੀਮਾਂਤ ਉਤਪਾਦਨ ਵਿੱਚ ਵਾਧਾ ਉਸ ਉਤਪਾਦਨ ਦੇ ਨਾਲੋਂ ਜ਼ਿਆਦਾ ਹੈ। ਮਤਲਬ ਜਿਹੜੀ ਮਾਰਜਨ ਪ੍ਰੋਡਕਸ਼ਨ ਕਰਵ ਹੈ ਅਪ ਟੂ ਪੁਆਇੰਟ
ਐਮ ਏ ਹੈ ਸ਼ਾਇਦ ਜਾਂ ਐਮ ਏ ਜਾਂ ਐਚ ਜੋ ਵੀ ਕਲੀਅਰ ਨਹੀਂ ਹੈ ਤਾਂ ਅਪ ਟੂ ਪੁਆਇੰਟ ਐਚ ਇਹ ਜਿਹੜੀ ਮਾਧਵ ਪ੍ਰੋਡਕਸ਼ਨ ਕਰਵ ਜਿਹੜੀ ਹੈ ਐਵਰੇਜ ਪ੍ਰੋਡਕਸ਼ਨ ਨਾਲੋਂ ਜ਼ਿਆਦਾ ਅਤੇ ਤੇਜ਼ੀ ਨਾਲ ਮਾਧਵ ਪ੍ਰੋਡਕਸ਼ਨ ਵਿੱਚ ਵਾਧਾ ਹੋ ਰਿਹਾ ਐਵਰੇਜ ਪ੍ਰੋਡਕਸ਼ਨ ਨਾਲੋਂ ਜ਼ਿਆਦਾ ਅਤੇ ਤਿੰਨ ਤੋਂ ਜਦੋਂ ਅਸੀਂ ਚਾਰ ਮਜ਼ਦੂਰਾਂ ਦੀ ਇਕਾਈਆਂ ਵਿੱਚ ਵਾਧਾ ਕਰਦੇ ਹਾਂ ਤਾਂ ਮਾਧਵ ਪ੍ਰੋਡਕਸ਼ਨ ਜਿਹੜੀ ਹੈ ਘੱਟਦੀ ਹੈ ਮਤਲਬ ਐਚ ਪੁਆਇੰਟ 'ਤੇ ਈ ਪੁਆਇੰਟ ਨੂੰ ਜੇ ਟੋਟਲ ਪ੍ਰੋਡਕਸ਼ਨ ਦੇ ਨਾਲ ਆਪਾਂ ਕੋਰਲੇਟ ਕਰੀਏ ਤਾਂ ਜਦੋਂ ਮਾਧਵ ਪ੍ਰੋਡਕਸ਼ਨ ਜਿਹੜਾ ਮੈਕਸੀਮ ਹੁੰਦਾ ਅਪੂ ਹੇਅਰ ਕੁੱਲ ਉਤਪਾਦਨ ਜਿਹੜਾ ਹੈ ਪ੍ਰਤੀ ਰੋਜ਼ਾਨਾ ਵੱਧਦਾ ਅਤੇ ਜਦੋਂ ਮਾਧਵ ਪ੍ਰੋਡਕਸ਼ਨ ਮੈਕਸੀਮ ਹੁੰਦਾ ਕੁੱਲ ਉਤਪਾਦਨ ਵਿੱਚ ਵੱਧਦਾ ਪ੍ਰਤੀ ਰੋਜ਼ਾਨਾ ਹੁੰਦਾ ਅਪੂ ਦੈਟ ਪੁਆਇੰਟ ਇਸਨੂੰ ਪੁਆਇੰਟ ਆਫ ਇਨਫੈਕਸ਼ਨ ਕਹਿੰਦੇ ਹਾਂ ਉਸ ਤੋਂ ਬਾਅਦ ਜਦੋਂ ਅਸੀਂ ਤਿੰਨ ਤੋਂ ਚਾਰ ਮਜ਼ਦੂਰਾਂ ਦੀ ਇਕਾਈ ਕੰਮ ਕਰਦੇ ਹਾਂ ਤਾਂ ਸੀਮਾਂਤ ਉਤਪਾਦਨ ਘੱਟਣੀ ਸ਼ੁਰੂ ਹੋ ਜਾਂਦੀ ਹੈ ਅਤੇ ਕੁੱਲ ਉਤਪਾਦਨ ਵਿੱਚ ਵਾਧਾ ਘੱਟਦੇ ਹੀ ਜਾਂਦਾ ਹੁੰਦਾ ਅਤੇ ਆਈ ਬਿੰਦੂ 'ਤੇ ਔਸਤ ਸੀਮਾਂਤ ਉਤਪਾਦਨ ਔਸਤ ਉਤਪਾਦਨ ਦੇ ਬਰਾਬਰ ਹੁੰਦਾ ਅਸੀਂ ਆਈ ਬਿੰਦੂ ਨੂੰ ਦੇਖ ਰਹੇ ਹਾਂ ਕਿ ਜਿਹੜਾ ਸੀਮਾਂਤ ਉਤਪਾਦਨ ਵਕਤ ਔਸਤ ਉਤਪਾਦਨ ਵਕਤ ਨੂੰ ਜਿਹੜਾ ਹੈ ਸਭ ਤੋਂ ਉੱਪਰਲੇ ਬਿੰਦੂ 'ਤੇ ਘੱਟ ਰਿਹਾ ਹੈ ਠੀਕ ਹੈ ਜਿੱਥੇ ਸੀਮਾਂਤ ਉਤਪਾਦਨ ਔਸਤ ਜਿਹੜਾ ਉਤਪਾਦਨ ਵਕਰ ਹੈ ਸਭ ਤੋਂ ਉੱਪਰਲੇ ਬਿੰਦੂ 'ਤੇ ਘੱਟਦਾ ਇੱਥੇ ਇਹ ਦੋਨੋਂ ਇੱਕ ਦੂਜੇ ਦੇ ਕੀ ਹੁੰਦੇ ਹੈ ਬਰਾਬਰ ਹੁੰਦੇ ਇਹਦਾ ਮਤਲਬ ਸੀਮਾਂਤ ਉਤਪਾਦਨ ਉਸ ਉਤਪਾਦਨ 'ਤੇ ਕਦੋਂ ਬਰਾਬਰ ਹੁੰਦਾ ਜਦੋਂ ਐਵਰੇਜ ਪ੍ਰੋਡਕਸ਼ਨ ਜਿਹੜਾ ਹੈ ਉਹ ਕੀ ਹੁੰਦਾ ਮੈਕਸੀਮਮ ਹੁੰਦਾ ਜਦੋਂ ਚਾਰ ਤੋਂ ਵੱਧ ਮਜ਼ਦੂਰਾਂ ਦੀ ਇਕਾਈਆਂ ਅਸੀਂ ਕੰਮ 'ਤੇ ਲਗਾਉਂਦੇ ਹਾਂ ਚਾਰ ਤੋਂ ਪੰਜ ਪੰਜ ਤੋਂ ਛੇ ਛੇ ਤੋਂ ਸੱਤ ਅਤੇ ਸੱਤ ਤੋਂ ਅੱਠ ਤਾਂ ਅਸੀਂ ਦੇਖਦੇ ਹਾਂ ਕਿ ਸੀਮਾਂਤ ਉਤਪਾਦਨ ਲਗਾਤਾਰ ਘੱਟ ਰਹੀ ਹੈ ਅਤੇ ਉਸ ਉਤਪਾਦਨ ਵੀ ਘੱਟ ਰਹੀ ਹੈ ਪਰੰਤੂ ਐਵਰੇਜ ਪ੍ਰੋਡਕਸ਼ਨ ਦੇ ਨਾਲੋਂ ਸੀਮਾਂਤ ਉਤਪਾਦਨ ਦੇ ਵਿੱਚ ਜਾਂ ਮਾਧਿਅਮ ਪ੍ਰੋਡਕਸ਼ਨ ਵਿੱਚ ਕਮੀ ਜਿਹੜੀ ਹੈ ਉਹ ਜ਼ਿਆਦਾ ਹੋ ਰਹੀ ਹੈ ਅਤੇ ਜਦੋਂ ਅੱਠ ਮਜ਼ਦੂਰ ਅਸੀਂ ਕੰਮ 'ਤੇ ਲਗਾਉਂਦੇ ਹਾਂ ਅੱਠਵਾਂ ਮਜ਼ਦੂਰ ਕੰਮ 'ਤੇ ਲਗਾ ਕੇ ਮਾਧਿਅਮ ਪ੍ਰੋਡਕਸ਼ਨ ਤਾਂ ਹੁੰਦੀ ਹੈ ਜ਼ੀਰੋ ਮਾਧਿਅਮ ਅਤੇ ਟੋਟਲ ਪ੍ਰੋਡਕਸ਼ਨ ਕੀ ਹੁੰਦੀ ਹੈ ਮੈਕਸੀਮਮ ਠੀਕ ਹੈ ਦੈਨ ਮਾਧਿਅਮ ਪ੍ਰੋਡਕਸ਼ਨ ਇਜ਼ ਜ਼ੀਰੋ ਟੋਟਲ ਪ੍ਰੋਡਕਸ਼ਨ ਇਜ਼ ਮੈਕਸੀਮਮ ਮਤਲਬ ਕੁੱਲ ਉਤਪਾਦਨ ਮੈਕਸੀਮਮ ਉਦੋਂ ਹੁੰਦਾ ਹੈ ਵੱਧ ਤੋਂ ਵੱਧ ਉਦੋਂ ਹੁੰਦਾ ਹੈ ਜਦੋਂ ਸੀਮਾਂਤ ਉਤਪਾਦਨ ਜਿਹੜੀ ਹੈ ਜ਼ੀਰੋ ਹੁੰਦੀ ਅੱਠ ਤੋਂ ਬਾਅਦ ਜਦੋਂ ਅਸੀਂ ਮਜ਼ਦੂਰਾਂ ਦੀ ਇਕਾਈਆਂ ਵਧਾ ਦਿੰਦੇ ਹਾਂ ਨੌਂ ਅਤੇ ਦਸ ਕਰ ਦਿੰਦੇ ਹਾਂ ਤਾਂ ਐਵਰੇਜ ਪ੍ਰੋਡਕਸ਼ਨ ਤਾਂ ਹਮੇਸ਼ਾ ਪੋਜ਼ੀਟਿਵ ਰਹਿੰਦਾ ਕਿਉਂਕਿ ਐਵਰੇਜ ਪ੍ਰੋਡਕਸ਼ਨ ਦਾ ਪੋਜ਼ੀਟਿਵ ਤਾਂ ਹੋਣਾ ਜ਼ਰੂਰੀ ਹੈ ਉਹ ਤਾਂ ਹਮੇਸ਼ਾ ਪੋਜ਼ੀਟਿਵ ਰਹੇਗਾ ਉਹ ਬਹੁਤ ਘੱਟ ਹੋ ਸਕਦਾ ਲੇਕਿਨ ਸ਼ੂਨੇ ਨਹੀਂ ਹੋਏਗਾ ਤਾਂ ਮਾਧਵ ਪ੍ਰੋਡਕਸ਼ਨ ਜਿਹੜਾ ਹੈ ਉਹ ਨੈਗੇਟਿਵ ਹੋ ਗਿਆ ਰਿਣਾਤਮਕ ਹੋ ਗਿਆ ਜਦੋਂ ਮਾਧਵ ਪ੍ਰੋਡਕਸ਼ਨ ਰਿਣਾਤਮਕ ਹੋ ਜਾਂਦਾ ਤਾਂ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਉਹ ਘੱਟਣੀ ਸ਼ੁਰੂ ਹੋ ਜਾਂਦੀ ਹੈ ਉਹ ਪਹਿਲਾਂ ਨਾਲੋਂ ਘੱਟ ਗਈ ਤਾਂ ਇਹ ਰਿਲੇਸ਼ਨਸ਼ਿਪ ਜਿਹੜਾ ਉਹ ਸ਼ੋ ਕਰਦਾ ਤਾਂ ਇਸ ਜਿਹੜੀਆਂ ਸਟੇਜਿਸ ਨੇ ਉਸ ਸਟੇਜਿਸ ਨੂੰ ਵੀ ਅਸੀਂ ਹੁਣੇ ਡਿਸਕਸ ਕਰਦੇ ਹਾਂ ਤਾਂ ਪਹਿਲਾਂ ਇਸ ਨੂੰ ਅਸੀਂ ਐਕਸਪਲੇਨ ਕਰਦੇ ਹਾਂ ਰਿਲੇਸ਼ਨਸ਼ਿਪ ਐਮ ਪੀ ਐਂਡ ਏ ਪੀ ਤਾਂ ਪਹਿਲਾਂ ਅਸੀਂ ਦੇਖਦੇ ਹਾਂ ਫਸਟ ਪੁਆਇੰਟ ਕੀ ਹੈ ਜਦੋਂ ਮਾਧਵ ਪ੍ਰੋਡਕਸ਼ਨ ਵਿੱਚ ਵਾਧਾ ਹੁੰਦਾ ਹੈ ਉਸ ਤੋਂ ਉਤਪਾਦਨ ਵੀ ਵੱਧਦਾ ਅਤੇ ਇਹ ਅਸੀਂ ਦੇਖ ਲਿਆ ਕਿ ਮਾਧਵ ਪ੍ਰੋਡਕਸ਼ਨ ਵਿੱਚ ਵਾਧਾ ਉਸ ਉਤਪਾਦਨ ਦੇ ਨਾਲੋਂ ਜ਼ਿਆਦਾ ਹੁੰਦਾ ਅਤੇ ਬਾਅਦ ਦੇ ਵਿੱਚ ਇਹ ਦੇਖਦੇ ਹਾਂ ਅਸੀਂ ਜਦੋਂ ਮਾਧਵ ਪ੍ਰੋਡਕਸ਼ਨ ਘੱਟਣਾ ਸ਼ੁਰੂ ਹੋ ਜਾਂਦਾ ਤਾਂ ਐਵਰੇਜ ਪ੍ਰੋਡਕਸ਼ਨ ਜਿਹੜਾ ਹੈ ਉਹ ਸੀਮਾਂਤ ਉਤਪਾਦਨ ਤੋਂ ਜ਼ਿਆਦਾ ਹੀ ਹੁੰਦਾ ਤਾਂ ਜਿਹੜੀ ਲੇਟਰ ਦੀ ਟੈਂਡੈਂਸੀ ਹੈ ਐਵਰੇਜ ਪ੍ਰੋਡਕਸ਼ਨ ਦੀ ਜਿਹੜੀ ਟੈਂਡੈਂਸੀ ਹੈ
ਉਹ ਇਨਕਰੀਜ਼ ਕਰਨ ਦੀ ਹੁੰਦੀ ਹੈ। ਦੂਸਰੇ ਪੁਆਇੰਟ 'ਚ ਅਸੀਂ ਦੇਖਦੇ ਹਾਂ ਕਿ ਜਦੋਂ ਔਰਸ ਉਤਪਾਦਨ ਮੈਕਸੀਮਮ ਹੁੰਦਾ ਹੈ ਤਾਂ ਸਮਾਨਤ ਉਤਪਾਦਨ ਇਸ ਦੇ ਬਰਾਬਰ ਹੁੰਦਾ, ਮਤਲਬ ਕਿ ਐਵਰੇਜ ਪ੍ਰੋਡਕਸ਼ਨ ਮਾਰਜਨ ਪ੍ਰੋਡਕਸ਼ਨ ਦੇ ਬਰਾਬਰ ਹੁੰਦਾ। ਜਾਂ ਹੁਣੇ ਆਪਾਂ ਦੇਖਿਆ ਕਿ ਮਾਰਜਨ ਪ੍ਰੋਡਕਸ਼ਨ ਐਵਰੇਜ ਪ੍ਰੋਡਕਸ਼ਨ ਨੂੰ ਸਭ ਤੋਂ ਉੱਪਰਲੇ ਬਿੰਦੂ 'ਤੇ ਕਰਨਾ, ਠੀਕ ਹੈ। ਇਹੀ ਇੱਕ ਰੀਜ਼ਨ ਹੈ ਕਿ ਮਾਰਜਨ ਪ੍ਰੋਡਕਸ਼ਨ ਕਰਵ ਜਿਹੜੀ ਹੈ ਐਵਰੇਜ ਪ੍ਰੋਡਕਸ਼ਨ ਕਰਵ ਨੂੰ ਸਭ ਤੋਂ ਉੱਪਰਲੇ ਬਿੰਦੂ ਤੋਂ ਹਾਈਐਸਟ ਪੁਆਇੰਟ 'ਤੇ ਕੱਢਦੀ ਹੈ, ਮੈਂ ਦੱਸ ਚੁੱਕਿਆ। ਇਸ ਬਿੰਦੂ ਤੋਂ ਬਾਅਦ ਤੀਸਰੇ ਪੁਆਇੰਟ 'ਚ ਅਸੀਂ ਕਰ ਰਹੇ ਹਾਂ ਕਿ ਜਦੋਂ ਸਮਾਨ ਤੋਂ ਉਤਪਾਦਨ ਕਰਦੇ ਹਾਂ ਤਾਂ ਇਟ ਆਫਸੈਟ ਪੁੱਟਸ ਡਾਊਨ ਦਾ ਐਵਰੇਜ ਪ੍ਰੋਡਕਟ। ਤਾਂ ਜਦੋਂ ਸਮਾਨ ਤੋਂ ਉਤਪਾਦਨ ਕਰਦੀ ਹੈ ਤਾਂ ਇਹ ਔਰਸ ਉਤਪਾਦਨ ਨੂੰ ਵੀ ਨੀਚੇ ਨੂੰ ਖਿੱਚਦਾ ਹੈ, ਅਤੇ ਇਸ ਦੇ ਨਾਲ ਕੀ ਹੁੰਦਾ ਹੈ ਕਿ ਜਿਹੜਾ ਐਵਰੇਜ ਪ੍ਰੋਡਕਸ਼ਨ ਦੇ ਵਿੱਚ ਜਿਹੜੀ ਕਮੀ ਹੈ ਉਹ ਤਾਂ ਘੱਟ ਹੁੰਦੀ ਹੈ, ਪਰੰਤੂ ਸੀਮਾਂਤ ਉਤਪਾਦਨ ਦੀ ਜਿਹੜੀ ਕਮੀ ਹੈ ਉਹ ਜ਼ਿਆਦਾ। ਆਹ ਰਿਲੇਸ਼ਨਸ਼ਿਪ ਹੈ ਏਬੀ ਐਂਡ ਐਨ। ਹੁਣ ਜੇ ਟੋਟਲ ਪ੍ਰੋਡਕਸ਼ਨ ਅਤੇ ਮਾਰਜਨ ਪ੍ਰੋਡਕਸ਼ਨ 'ਚ ਅਸੀਂ ਰਿਲੇਸ਼ਨਸ਼ਿਪ ਦੇਖਦੇ ਹਾਂ, ਪਹਿਲਾ ਰਿਲੇਸ਼ਨ ਅਸੀਂ ਦੇਖਦੇ ਹਾਂ ਕਿ ਜਦੋਂ ਮਾਰਜਨ ਪ੍ਰੋਡਕਸ਼ਨ ਪੋਜ਼ਿਟਿਵ ਹੁੰਦਾ ਹੈ ਤਾਂ ਟੋਟਲ ਪ੍ਰੋਡਕਸ਼ਨ ਜਿਹੜਾ ਹੈ ਉਹ ਵੱਧਦਾ ਰਹਿੰਦਾ ਹੈ, ਵਿਲ ਕੰਟੀਨਿਊ ਟੂ ਰਾਈਜ਼। ਦੂਸਰਾ ਅਸੀਂ ਦੇਖਦੇ ਹਾਂ ਕਿ ਜਦੋਂ ਸੀਮਾਂਤ ਉਤਪਾਦਨ ਜ਼ੀਰੋ ਹੁੰਦਾ ਹੈ ਤਾਂ ਟੋਟਲ ਪ੍ਰੋਡਕਸ਼ਨ ਕੀ ਹੁੰਦਾ ਹੈ, ਮੈਕਸੀਮਮ ਹੁੰਦਾ। ਅਤੇ ਅਸੀਂ ਦੇਖਦੇ ਹਾਂ ਜਦੋਂ ਅਸੀਂ ਅੱਠਵਾਂ ਮਜ਼ਦੂਰ ਦੀ ਇਕਾਈ ਲਗਾਉਂਦੇ ਹਾਂ ਤਾਂ ਸੀਮਾਂਤ ਉਤਪਾਦਨ ਜ਼ੀਰੋ ਹੁੰਦਾ ਹੈ ਅਤੇ ਕੁੱਲ ਉਤਪਾਦਨ ਕੀ ਹੁੰਦਾ, ਮੈਕਸੀਮਮ। ਤੀਸਰੇ ਪੁਆਇੰਟ ਦੇਖਦੇ ਹਾਂ ਕਿ ਉਸ ਤੋਂ ਬਾਅਦ ਜਦੋਂ ਮਾਰਜਨ ਪ੍ਰੋਡਕਸ਼ਨ ਜਿਹੜੀ ਹੈ ਉਹ ਨੈਗੇਟਿਵ ਹੋ ਜਾਂਦਾ ਤਾਂ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਉਹ ਘਟਣੀ ਸ਼ੁਰੂ ਹੋ ਜਾਂਦੀ। ਹੁਣ ਅਸੀਂ ਦਾ ਲਾਅ ਆਫ ਵੇਰੀ ਪ੍ਰੋਪੋਰਸ਼ਨ ਜਿਹਨੂੰ ਅਸੀਂ ਰਿਟਰਨਸ ਟੂ ਏ ਫੈਕਟਰੀ ਲੈਵਲ ਲਾਅ ਆਫ ਵੇਰੀ ਪ੍ਰੋਪੋਰਸ਼ਨ ਨੂੰ ਪੰਜਾਬੀ 'ਚ ਕਰਦੇ ਹਾਂ ਪਰਿਵਰਤਨਸ਼ੀਲ ਮਸ਼ੀਨ ਨਿਯਮ ਦਾ ਅਨੁਪਾਤ, ਅਤੇ ਇਸ ਨੂੰ ਰਿਟਰਨਸ ਟੂ ਫੈਕਟਰ ਦਾ ਮਤਲਬ ਕਿ ਸਾਧਨ ਦਾ ਪ੍ਰਤੀਫਲ। ਇਸ ਕੇਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਸ਼ੁਰੂ ਦੇ ਵਿੱਚ ਇਨੀਸ਼ੀਏਟ ਦੇ ਵਾਲੇ ਸ਼ੁਰੂ ਦੇ ਵਿੱਚ ਜਿਹੜਾ ਮਜ਼ਦੂਰਾਂ ਦਾ ਸੀਮਾਂਤ ਉਤਪਾਦਨ ਹੈ ਉਹ ਇਨਕਰੀਜ ਕਰਦਾ ਹੈ, ਅਤੇ ਇਸ ਦੇ ਨਾਲ ਕੀ ਹੁੰਦਾ ਮਾਰਜਨ ਪ੍ਰੋਡਕਟ ਵਿਲ ਆਲਸੋ ਪੁੱਲ ਅਪ ਐਵਰੇਜ ਪ੍ਰੋਡਕਟ। ਜਦੋਂ ਸਮਾਨਤ ਉਤਪਾਦਨ ਵੱਧਦਾ ਐਵਰੇਜ ਪ੍ਰੋਡਕਸ਼ਨ ਵੀ ਵੱਧਦਾ। ਇਸ ਸਿਚੁਏਸ਼ਨ 'ਚ ਅਸੀਂ ਦੇਖਦੇ ਹਾਂ ਕਿ ਕੁੱਲ ਉਤਪਾਦਨ ਵਿੱਚ ਵਾਧਾ ਪੱਧਰ ਵੀ ਕਰਨਾ, ਅਤੇ ਦੂਸਰਾ ਅਸੀਂ ਦੇਖਦੇ ਹਾਂ ਕਿ ਜਦੋਂ ਵੇਰੀਏਬਲ ਇਨਪੁੱਟਸ ਮੰਨ ਲਓ ਮਜ਼ਦੂਰ ਨੂੰ ਅਸੀਂ ਹੋਰ ਇਨਕਰੀਜ ਕਰਦੇ ਹਾਂ ਤਾਂ ਸਮਾਨਤ ਉਤਪਾਦਨ ਵਧਣਾ ਜਿਹੜਾ ਹੈ ਉਹ ਬੰਦ ਹੋ ਜਾਂਦਾ ਇੱਕ ਬਿੰਦੂ ਤੋਂ ਬਾਅਦ। ਉਸ ਤੋਂ ਬਾਅਦ ਕੀ ਹੈ ਜਿਹੜਾ ਟੋਟਲ ਪ੍ਰੋਡਕਸ਼ਨ ਹੈ ਉਸਦੇ ਵਿੱਚ ਵਾਧਾ ਜਿਹੜਾ ਉਹ ਘਟਣ ਦੀ ਹੋ ਜਾਂਦੀ ਹੈ, ਰੇਟ ਆਫ ਇਨਕਰੀਜ ਆਫ ਟੋਟਲ ਪ੍ਰੋਡਕਟ ਆਲਸੋ ਸ਼ੋਜ਼ ਅ ਟੈਂਡੈਂਸੀ ਟੂ ਫਾਲ। ਮਤਲਬ ਕੁੱਲ ਉਤਪਾਦਨ ਵਿੱਚ ਵਾਧਾ ਜਿਹੜੀ ਹੈ ਵਾਧੇ ਦੀ ਜਿਹੜੀ ਟੈਂਡੈਂਸੀ ਹੈ ਜਿਹੜੀ ਪ੍ਰਵਿਰਤੀ ਹੈ ਉਹ ਘਟਣ ਦੀ ਹੋ ਜਾਂਦੀ। ਅਲਟੀਮੇਟਲੀ ਅਖੀਰ ਦੇ ਵਿੱਚ ਜਿਹੜਾ ਮਾਰਜਨ ਪ੍ਰੋਡਕਟ ਹੈ ਉਹ ਨੈਗੇਟਿਵ ਹੋ ਜਾਂਦਾ, ਇਸ ਕੇਸ ਦੇ ਵਿੱਚ ਜਿਹੜਾ ਟੋਟਲ ਪ੍ਰੋਡਕਸ਼ਨ ਹੈ ਉਹ ਆਪਣੇ ਆਪ ਜਿਹੜਾ ਘਟਣਾ ਸ਼ੁਰੂ ਹੋ ਜਾਂਦਾ। ਤਾਂ ਇਹ ਜਿਹੜੀ ਬ੍ਰੈਕਟ 'ਚ ਅਸੀਂ ਦਿਖਾ ਰਹੇ ਹਾਂ ਬੋਲਡ ਲੈਟਰ 'ਚ ਇਹ ਡੈਫੀਨੇਸ਼ਨ ਹੈ ਲਾਅ ਆਫ ਵੇਰੀ ਪ੍ਰੋਪੋਰਸ਼ਨ। ਇਸ ਨੂੰ ਮੈਂ ਪੜ੍ਹਦੇ ਸਮੇਂ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਐਸ ਇਕੁਅਲ ਇੰਕਰੀਮੈਂਟ ਆਫ ਵਨ ਇਨਪੁੱਟ ਆਰ ਐਡਿਡ। ਮਤਲਬ ਕਿ ਜਦੋਂ ਅਸੀਂ ਇਨ ਵਨ ਇਨਪੁੱਟ ਮਤਲਬ ਕਿ ਅਸੀਂ ਜਿਸ ਤਰ੍ਹਾਂ ਟੇਬਲ 'ਚ ਦੇਖਿਆ ਕਿ ਕੈਪੀਟਲ ਨੂੰ ਅਸੀਂ ਕੋਂਸਟੈਂਟ ਰੱਖ ਲਿਆ, ਅਤੇ ਇੱਕ ਇਨਪੁੱਟ ਦੇ ਵਿੱਚ ਜਿਸ ਤਰ੍ਹਾਂ ਲੇਬਰ ਦੇ ਵਿੱਚ ਅਸੀਂ ਜਦੋਂ ਇਕੁਅਲ ਇਨਕਰੀਮੈਂਟ ਇੱਕ ਤੋਂ ਦੋ ਮਤਲਬ ਕਿ ਸਮਾਨ ਦਰਦਨਾ ਇੱਕ ਇੱਕ ਕਰਕੇ ਜਦੋਂ ਅਸੀਂ ਬਣਾਉਂਦੇ ਹਾਂ ਅਤੇ ਇਨਪੁੱਟ ਆਫ ਅਦਰ ਪ੍ਰੋਡਕਟਿਵ ਸਰਵਿਸਿਜ਼ ਬੀਂਗ ਹੈਲਡ ਕੋਂਸਟੈਂਟ, ਜਿਹੜੇ ਬਾਕੀ ਸਾਧਨ ਹੈ ਉਹਨਾਂ ਨੂੰ ਅਸੀਂ ਕੋਂਸਟੈਂਟ ਬਣਾ ਲੈਂਦੇ ਹਾਂ ਸਥਿਰ ਬਣਾ ਲੈਂਦੇ ਹਾਂ। ਤਾਂ ਬਿਓਂਡ ਏ ਸਰਟਨ ਪੁਆਇੰਟ ਇੱਕ ਨਿਸ਼ਚਿਤ ਬਿੰਦੂ ਤੋਂ ਬਾਅਦ ਦਾ ਰਿਜ਼ਲਟਿੰਗ ਇੰਕਰੀਮੈਂਟ ਆਫ ਆਊਟਪੁੱਟ ਵਿਲ ਡਿਕਰੀਜ਼,
ਇੱਕ ਬਿੰਦੂ ਤੋਂ ਬਾਅਦ ਜਿਹੜਾ ਉਤਪਾਦਨ ਵਿੱਚ ਵਾਧਾ ਹੈ ਉਹ ਘੱਟ ਜਾਂਦਾ, ਰਿਜ਼ਲਟਿੰਗ ਜਿਹੜਾ ਇੰਕਰੀਮੈਂਟ ਆਫ ਪ੍ਰੋਡਕਟਿਵਿਟੀ ਜਾਂ ਮਾਰਜਨ ਪ੍ਰੋਡਕਟਿਵਿਟੀ ਹੈ ਉਹ ਘੱਟ ਜਾਂਦਾ। ਤਾਂ ਇਹ ਹੈ ਲਾਭ ਦੇ ਪੋਸ਼ਣ ਦੀ ਡੈਫੀਨੇਸ਼ਨ। ਤਾਂ ਇਸਦੇ ਤਿੰਨ ਸਟੇਜਿਸ ਹੈ। ਹੁਣ ਡਾਇਗਰਾਮ ਦੇ ਆਪਾਂ ਸਟੇਜਿਸ ਦੀ ਗੱਲ ਕਰ, ਜਿੱਥੇ ਐਵਰੇਜ ਪ੍ਰੋਡਕਸ਼ਨ ਮਾਰਜਨ ਪ੍ਰੋਡਕਸ਼ਨ ਦੇ ਬਰਾਬਰ ਹੁੰਦੀ ਹੈ, ਜਿੱਥੇ ਮਾਰਜਨ ਪ੍ਰੋਡਕਸ਼ਨ ਐਵਰੇਜ ਪ੍ਰੋਡਕਸ਼ਨ ਨੂੰ ਸਭ ਤੋਂ ਉੱਪਰਲੇ ਬਿੰਦੂ 'ਤੇ ਹਾਈਐਸਟ ਪੁਆਇੰਟ 'ਤੇ ਕੱਢਦੀ ਹੈ, ਅਪ ਟੂ ਦੈਟ ਪੁਆਇੰਟ ਇਸਨੂੰ ਅਸੀਂ ਕਹਿੰਦੇ ਸਟੇਜ ਵਨ, ਮਤਲਬ ਕਿ ਪਹਿਲਾ ਚੜ, ਜਿੱਥੇ ਇਸ ਪੁਆਇੰਟ ਤੋਂ ਲੈ ਕੇ ਜਿੱਥੇ ਟੋਟਲ ਪ੍ਰੋਡਕਸ਼ਨ ਮੈਕਸੀਮਮ ਹੁੰਦੀ ਹੈ ਅਤੇ ਮਾਰਜਨ ਪ੍ਰੋਡਕਸ਼ਨ ਜ਼ੀਰੋ ਹੁੰਦੀ ਹੈ, ਇਹ ਹੈ ਸਟੇਜ ਟੂ। ਜਦੋਂ ਅਸੀਂ ਮਜ਼ਦੂਰ ਦੀ ਸੰਖਿਆ ਵਿੱਚ ਵਾਧਾ ਕਰਦੇ ਹਾਂ ਤਾਂ 8 ਤੋਂ 9, 9 ਤੋਂ 10 ਕਰਦੇ ਹਾਂ ਤਾਂ ਟੋਟਲ ਪ੍ਰੋਡਕਸ਼ਨ ਘਟਣੀ ਸ਼ੁਰੂ ਹੋ ਜਾਂਦੀ ਹੈ, ਮਾਰਜਨ ਪ੍ਰੋਡਕਸ਼ਨ ਨੈਗੇਟਿਵ ਹੋ ਜਾਂਦੀ ਹੈ, ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਪੋਜ਼ਿਟਿਵ ਰਹਿੰਦੀ ਹੈ। ਇਹ ਹੈ ਸਟੇਜ 3, ਇਹ ਤੀਸਰੀ ਸਟੇਜ। ਹੁਣ ਇਸ ਟੇਬਲ ਦੇ ਵਿੱਚ ਤਿੰਨਾਂ ਸਟੇਜਸ ਨੂੰ ਡਿਸਕਸ ਕੀਤਾ ਗਿਆ ਅਤੇ ਨਾਲ ਹੀ ਜਿਹੜੀਆਂ ਪ੍ਰੋਪਰਟੀਜ਼ ਆਫ ਐਵਰੇਜ ਪ੍ਰੋਡਕਸ਼ਨ, ਮਾਰਜਨ ਪ੍ਰੋਡਕਸ਼ਨ ਅਤੇ ਟੋਟਲ ਪ੍ਰੋਡਕਸ਼ਨ ਜਿਹੜੀ ਹੈ ਉਹ ਉਹਨਾਂ ਨੂੰ ਦਿਖਾਇਆ। ਤਾਂ ਸਟੇਜ ਪ੍ਰੋਡਕਸ਼ਨ ਦੇ ਵਿੱਚ ਜਿਹੜਾ ਦੇਖਦੇ ਹਾਂ ਕਿ ਪਹਿਲਾਂ ਕੀ ਹੁੰਦਾ, ਟੋਟਲ ਪ੍ਰੋਡਕਸ਼ਨ ਵਧਦੀ ਹੀ ਦਰ ਨਾਲ ਵੱਧਦਾ। ਜਦੋਂ ਟੋਟਲ ਪ੍ਰੋਡਕਸ਼ਨ ਵਧਦੀ ਦਰ ਨਾਲ ਵੱਧਦਾ ਤਾਂ ਮਾਰਜਨ ਪ੍ਰੋਡਕਸ਼ਨ ਵਿੱਚ ਹੀ ਵੱਧਦਾ ਹੁੰਦਾ, ਐਵਰੇਜ ਪ੍ਰੋਡਕਸ਼ਨ ਵੀ ਵੱਧਦਾ ਹੁੰਦਾ। ਡਾਇਗਰਾਮ ਦੇ ਵਿੱਚ ਇਹ ਪੁਆਇੰਟ ਈ ਤੱਕ ਹੈ। ਉਸ ਤੋਂ ਬਾਅਦ ਅਸੀਂ ਦੇਖਦੇ ਹਾਂ ਰੇਟ ਆਫ ਇਨਕਰੀਜ ਚੇਂਜਿਸ ਫਰੋਮ ਇਨਕਰੀਜਿੰਗ ਟੂ ਡਿਮਿਨਿਸ਼ਿੰਗ, ਮਤਲਬ ਕੁੱਲ ਉਤਪਾਦਨ ਵਿੱਚ ਵਾਧਾ ਘੱਟਦੀ ਹੀ ਦਰ ਨਾਲ ਹੁੰਦਾ, ਮਤਲਬ ਕਿ ਜਿਹੜਾ ਠੀਕ ਹੈ ਕੁੱਲ ਉਤਪਾਦਨ ਵੱਧ ਤਾਂ ਰਿਹਾ ਪਰੰਤੂ ਘੱਟਦੀ ਹੀ ਦਰ। ਤਾਂ ਉਸ ਹਾਲਤ ਦੇ ਵਿੱਚ ਕੀ ਹੁੰਦਾ ਕਿ ਮਾਰਜਨ ਪ੍ਰੋਡਕਸ਼ਨ ਜਿਹੜਾ ਮੈਕਸੀਮਮ ਪੁਆਇੰਟ 'ਤੇ ਹੋ ਜਾਂਦਾ, ਵੱਧ ਤੋਂ ਵੱਧ ਹੋ ਜਾਂਦਾ, ਅਤੇ ਉਸ ਤੋਂ ਬਾਅਦ ਮਾਰਜਨ ਪ੍ਰੋਡਕਸ਼ਨ ਜਿਹੜਾ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ। ਪਰੰਤੂ ਐਵਰੇਜ ਪ੍ਰੋਡਕਸ਼ਨ ਜਿਹੜਾ ਹੈ ਉਹ ਵੱਧਦਾ ਅਤੇ ਇਹ ਪੁਆਇੰਟ ਈ ਤੋਂ ਐਚ ਹੈ। ਇਸਦੇ ਵਿੱਚ ਅਸੀਂ ਦੇਖਦੇ ਹਾਂ ਈ ਤੋਂ ਜਿਹੜਾ ਮਤਲਬ ਕਿ ਐਚ ਤੋਂ ਜਦੋਂ ਆਈ ਤੱਕ ਅਸੀਂ ਦੇਖਦੇ ਹਾਂ ਜਾਂ ਈ ਤੋਂ ਐਫ ਤੱਕ ਅਸੀਂ ਦੇਖਦੇ ਹਾਂ ਟੋਟਲ ਪ੍ਰੋਡਕਸ਼ਨ 'ਚ ਕੁੱਲ ਉਤਪਾਦਨ ਵਿੱਚ ਵਾਧਾ ਘੱਟਦੀ ਦਾ ਨਾ ਹੋ ਰਿਹਾ ਟੋਟਲ ਪ੍ਰੋਡਕਸ਼ਨ, ਅਤੇ ਐਚ ਤੋਂ ਆਈ ਤੱਕ ਮਾਰਜਨ ਪ੍ਰੋਡਕਸ਼ਨ ਘੱਟ ਰਹੀ ਹੈ ਪਰੰਤੂ ਟੋਟਲ ਪ੍ਰੋਡਕਸ਼ਨ ਜਿਹੜਾ ਉਹ ਵੱਧ ਰਿਹਾ, ਠੀਕ ਹੈ ਜੀ, ਇਹ ਉਸਦੀ ਗੱਲ ਕਰ ਰਿਹਾ। ਤਾਂ ਹੁਣ ਅਸੀਂ ਇਹ ਈ ਤੋਂ ਐਚ ਤੱਕ ਦੀ ਗੱਲ ਕਰ ਰਹੇ, ਈ ਤੋਂ ਐਚ ਜਿਹੜਾ ਇਹ ਪੁਆਇੰਟ ਆਫ ਇਨਫੈਕਸ਼ਨ ਅਤੇ ਐਚ ਤੋਂ ਆਈ, ਇਹ ਗਲਤ ਲਿਖ ਰਿਹਾ ਐਚ ਤੋਂ ਆਈ ਤੱਕ। ਫਿਰ ਸੈਕਿੰਡ ਸਟੇਜ ਜਿਹੜੀ ਹੈ, ਮਤਲਬ ਇੱਥੇ ਜਿੱਥੇ ਐਵਰੇਜ ਪ੍ਰੋਡਕਸ਼ਨ ਮਾਰਜਨ ਪ੍ਰੋਡਕਸ਼ਨ ਦੇ ਬਰਾਬਰ ਹੈ, ਦਿਸ ਇਜ਼ ਸਟੇਜ 1। ਤਾਂ ਸਟੇਜ 2 ਦੇ ਵਿੱਚ ਕੀ ਹੈ, ਕੁੱਲ ਉਤਪਾਦਨ ਜਿਹੜਾ ਹੈ ਘੱਟਦੀ ਹੀ ਦਰ ਨਾਲ ਲਗਾਤਾਰ ਵੱਧਦਾ ਰਹਿੰਦਾ, ਇਸ ਸਾਲ ਵਿੱਚ ਮਾਰਜਨ ਪ੍ਰੋਡਕਸ਼ਨ ਜਿਹੜੀ ਘੱਟਦੀ ਰਹਿੰਦੀ ਹੈ ਅਤੇ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਰੀਚਿਜ ਦੇ ਮੈਕਸੀਮਮ, ਉਸ ਤੋਂ ਮੈਕਸੀਮਮ 'ਤੇ ਪਹੁੰਚ ਜਾਂਦੀ ਹੈ ਜਿੱਥੇ ਮਾਰਜਨ ਪ੍ਰੋਡਕਸ਼ਨ ਐਵਰੇਜ ਪ੍ਰੋਡਕਸ਼ਨ ਦੇ ਬਰਾਬਰ ਹੁੰਦੀ ਹੈ ਅਤੇ ਉਸ ਤੋਂ ਬਾਅਦ ਐਵਰੇਜ ਪ੍ਰੋਡਕਸ਼ਨ ਵੀ ਘੱਟਣੀ ਸ਼ੁਰੂ ਹੋ ਜਾਂਦੀ ਹੈ। ਇਹ ਪੁਆਇੰਟ ਐਫ ਤੋਂ ਲੈ ਕੇ ਜੇ ਤੱਕ, ਅਤੇ ਉਸ ਤੋਂ ਬਾਅਦ ਜਦੋਂ ਰੀਚਿਜ ਦੇ ਮੈਕਸੀਮਮ ਇਹਦਾ ਸਟਾਰਟ ਡਿਮਿਨਿਸ਼ਨ, ਕੁੱਲ ਉਤਪਾਦਨ ਜਿਹੜਾ ਹੈ ਮੈਕਸੀਮਮ ਹੋ ਜਾਂਦਾ, ਵੱਧ ਤੋਂ ਵੱਧ ਹੋ ਜਾਂਦਾ, ਉਸ ਤੋਂ ਬਾਅਦ ਇਹ ਘਟਣਾ ਸ਼ੁਰੂ ਹੋ ਜਾਂਦਾ। ਜੇ ਕੁੱਲ ਉਤਪਾਦਨ ਸਭ ਤੋਂ ਵੱਧ ਹੁੰਦਾ ਹੈ ਤਾਂ ਮਾਰਜਨ ਪ੍ਰੋਡਕਸ਼ਨ ਜਿਹੜਾ ਹੈ ਉਹ ਜ਼ੀਰੋ ਹੋ ਜਾਂਦਾ ਅਤੇ ਐਵਰੇਜ ਪ੍ਰੋਡਕਸ਼ਨ ਘਟਣਾ ਸ਼ੁਰੂ ਹੋ ਜਾਂਦਾ। ਇਹ ਅਸੀਂ ਡਾਇਗਰਾਮ ਦੇ ਵਿੱਚ
ਜੀ ਤੋਂ ਕੇ ਤੱਕ ਦਿਖਾਉਣ, ਮਤਲਬ ਅਪ ਟੂ ਕੇ ਪੁਆਇੰਟ ਇਹ ਸਟੇਜ 2 ਹੈ। ਸਟੇਜ 3 ਦੇ ਵਿੱਚ ਕੁੱਲ ਉਤਪਾਦਕ ਜਿਹੜਾ ਹੈ ਉਹ ਘੱਟਦਾ ਹੈ, ਮਤਲਬ ਘਟਣਾ ਸ਼ੁਰੂ ਹੋ ਜਾਂਦੀ, ਮਾਰਜਨ ਪ੍ਰੋਡਕਸ਼ਨ ਜਿਹੜਾ ਉਹ ਰਿਣਾਤਮਕ ਹੋ ਜਾਂਦਾ ਅਤੇ ਐਵਰੇਜ ਪ੍ਰੋਡਕਸ਼ਨ ਜਿਹੜਾ ਕੰਟੀਨਿਊ ਘਟਣਾ ਸ਼ੁਰੂ ਹੋ ਜਾਂਦਾ ਅਤੇ ਡਾਇਗਰਾਮ ਦੇ ਵਿੱਚ ਇਹ ਟੂ ਦਾ ਰਾਈਟ ਪੁਆਇੰਟ ਆਫ ਜੇ ਐਂਡ ਕੇ, ਮਤਲਬ ਜੇ ਐਂਡ ਕੇ ਦੇ ਸੱਜੇ ਪਾਸੇ ਅਸੀਂ ਦੇਖਦੇ ਇਸੀ ਦਾ ਸਟੇਜ 3। ਤਾਂ ਹੁਣ ਇਹ ਤਿੰਨੋਂ ਸਟੇਜਿਸ ਔਫ ਪ੍ਰੋਡਕਸ਼ਨ ਨੂੰ ਅਸੀਂ ਐਕਸਪਲੇਨ ਕਰ ਚੁੱਕੇ ਹਾਂ ਕਿ ਕਿੱਥੇ ਇਹ ਕਿਹੜੀ ਹੋ ਰਹੀ ਹੈ, ਸਟੇਜ 1, ਸਟੇਜ 2, ਸਟੇਜ 3 ਡਿਟੇਲ 'ਚ ਅਸੀਂ ਇਸਨੂੰ ਡਿਸਕਸ ਕਰ ਚੁੱਕੇ ਹਾਂ। ਤਾਂ ਹੁਣ ਕੁਐਸਚਨ ਰਾਈਜ਼ ਹੁੰਦਾ ਕਿ ਕਿਹੜੀ ਸਟੇਜ ਦੇ ਵਿੱਚ ਉਤਪਾਦਕ ਜਿਹੜਾ ਉਤਪਾਦਨ ਕਰਨਾ ਚਾਹੇਗਾ, ਕੀ ਉਹ ਸਟੇਜ 1 'ਚ, ਸਟੇਜ 2 'ਚ ਜਾਂ ਸਟੇਜ 3 'ਚ ਕਰੇਗਾ। ਰੈਸ਼ਨਲ ਮੈਨੇ ਵਿਵੇਕਸ਼ੀਲ ਉਤਪਾਦਕ ਕਿਹੜੀ ਚਰਨ ਦੇ ਵਿੱਚ ਉਤਪਾਦਨ ਕਰਨਾ ਚਾਹੇਗਾ। ਇੱਕ ਜਿਹੜਾ ਵਿਵੇਕਸ਼ੀਲ ਉਤਪਾਦਕ ਹੈ ਉਹ ਸਟੇਜ 2 ਦੇ ਵਿੱਚ ਉਤਪਾਦਨ ਕਰਨਾ ਚਾਹੇਗਾ, ਉਹ ਇਟ ਇਜ਼ ਨੋਟ ਡਿਫੀਕਲਟ ਟੂ ਫੋਲੋ ਵਾਈ ਪ੍ਰੋਡਕਸ਼ਨ ਵਿਲ ਨੋਟ ਬੀ ਡਨ ਇਨ ਸਟੇਜ 3। ਤਾਂ ਸਟੇਜ 3 ਦੇ ਵਿੱਚ ਜਦੋਂ ਉਹ ਜ਼ਿਆਦਾ ਮਜ਼ਦੂਰਾਂ ਦੀ ਇਕਾਈਆਂ ਵਿੱਚ ਵਾਧਾ ਕਰਦਾ ਹੈ ਜਾਂ ਮਜ਼ਦੂਰਾਂ ਦੀ ਇਕਾਈਆਂ ਵਿੱਚ ਵਾਧਾ ਕਰਦਾ ਹੈ ਤਾਂ ਜਿਹੜੀ ਪ੍ਰੋਡਕਸ਼ਨ ਕੋਸਟ ਹੈ ਉਹ ਕੀ ਹੈ, ਜ਼ਿਆਦਾ ਹੋਏਗੀ ਸਟੇਜ 3 ਦੇ ਵਿੱਚ ਸਟੇਜ 2 ਦੇ ਨਾਲ। ਤਾਂ ਕੋਈ ਵੀ ਜਿਹੜਾ ਵਿਵੇਕਸ਼ੀਲ ਉਤਪਾਦਕ ਹੈ ਉਹ ਸਟੇਜ 1 ਦੇ ਵਿੱਚ ਜਾਂ ਸਟੇਜ 3 ਦੇ ਵਿੱਚ ਉਤਪਾਦਨ ਨਹੀਂ ਕਰਨਾ ਚਾਹੇਗਾ, ਕਿਉਂਕਿ ਐਵਰੇਜ ਕੋਸਟ ਆਫ ਪ੍ਰੋਡਕਸ਼ਨ ਸਟੇਜ 1 ਦੇ ਵਿੱਚ ਵੀ ਅਤੇ ਸਟੇਜ 3 ਦੇ ਵਿੱਚ ਵੀ ਜ਼ਿਆਦਾ ਹੋਏਗੀ ਸਟੇਜ 2 ਦੇ ਨਾਲ, ਠੀਕ ਹੈ। ਅਤੇ ਸਟੇਜ 2 ਦੇ ਵਿੱਚ ਉਸਨੂੰ ਜਿਹੜਾ ਪ੍ਰੋਫਿਟ ਹੈ ਉਹ ਮੈਕਸਿਮ ਹੋਏਗਾ ਅਤੇ ਗਿਵਨ ਸਰਕਮਸਟਾਂਸਿਸ ਦੇ ਵਿੱਚ ਉਤਪਾਦਨ ਵੀ ਕੀ ਹੋਏਗਾ, ਜ਼ਿਆਦਾ ਹੋਏਗਾ। ਤਾਂ ਹੁਣ ਇਹ ਸਾਡੇ ਕੋਲ ਜਵਾਬ ਆ ਗਿਆ ਕਿ ਇੱਕ ਉਤਪਾਦਕ ਜਿਹੜਾ ਹੈ ਕਿਸ ਚਰਨ ਦੇ ਵਿੱਚ ਉਤਪਾਦਨ ਕਰਨਾ ਚਾਹੇਗਾ, ਉਹ ਨਾ ਤਾਂ ਸਟੇਜ 1 'ਚ ਕਰੇਗਾ ਨਾ ਸਟੇਜ 3 'ਚ ਕਰੇਗਾ, ਉਹ ਸਟੇਜ 2 'ਚ ਕਰੇਗਾ। ਕਿਉਂ ਨਹੀਂ ਕਰੇਗਾ ਸਟੇਜ 1 'ਚ ਜਾਂ ਸਟੇਜ 3 'ਚ, ਉਸ ਉਤਪਾਦਨ ਜਿਹੜੀ ਹੈ ਅਤੇ ਮਾਰਜਨ ਜਿਹੜੀ ਕੋਸਟ ਹੈ, ਮਾਰਜਨ ਕੋਸਟ ਅਤੇ ਐਵਰੇਜ ਕੋਸਟ ਜਿਹੜੀ ਹੈ ਸਟੇਜ 1 'ਚ ਅਤੇ ਸਟੇਜ 3 'ਚ ਕੀ ਹੈ, ਜ਼ਿਆਦਾ ਹੋਏਗਾ ਦੈਨ ਦਾ ਸਟੇਜ 2। ਅਤੇ ਸਟੇਜ 2 ਦੇ ਵਿੱਚ ਜਿਹੜੀ ਐਫੀਸ਼ੀਐਂਸੀ ਹੈ ਇਨਪੁੱਟ ਦੀ ਓਵਰ ਦਾ ਫਿਕਸ ਫੈਕਟਰ ਉਹ ਕੀ ਹੈ, ਜ਼ਿਆਦਾ। ਤਾਂ ਹੁਣ ਸ਼ੁਰੂ ਵਿੱਚ ਅਸੀਂ ਜਿਹੜਾ ਅਸੀਂ ਸਟੇਜ 1 'ਚ ਦੇਖਦੇ ਹਾਂ ਇਸ ਨੂੰ ਅਸੀਂ ਵੱਧੇ ਪੈਮਾਨੇ ਦਾ ਪ੍ਰਤੀਫਲ ਕਹਿੰਦੇ, ਵੱਧੇ ਪ੍ਰਤੀਫਲ ਦਾ ਨਿਯਮ ਕਹਿੰਦੇ। ਇਹਦਾ ਕੀ ਰੀਜ਼ਨ ਹੈ, ਇਹਦੇ ਐਕਸਪਲੇਨੇਸ਼ਨ ਜੇ ਅਸੀਂ ਕਰੀਏ, ਜਦੋਂ ਅਸੀਂ ਸਿਰ ਪੂੰਜੀ ਦੀ ਇਕਾਈ ਦੇ ਮਜ਼ਦੂਰਾਂ ਦੇ ਵਿੱਚ ਵਾਧਾ ਕਰਦੇ ਹਾਂ ਤਾਂ ਅਸੀਂ ਜਿਹੜਾ ਜਨਰਲ ਟੂ ਇੰਪਰੂਵ ਔਰਗਨਾਈਜੇਸ਼ਨ, ਇਸਦੇ ਨਾਲ ਕੀ ਹੈ ਲੇਬਰ ਦੀ ਜਿਹੜੀ ਐਫੀਸ਼ੀਐਂਸੀ ਹੈ, ਮਜ਼ਦੂਰਾਂ ਦੀ ਜਿਹੜੀ ਕੁਸ਼ਲਤਾ ਦੇ ਵਿੱਚ ਵਾਧਾ ਹੁੰਦਾ ਅਤੇ ਸਥਿਰ ਸਾਧਨਾਂ ਦੇ ਨੂੰ ਉਹ ਚੰਗੀ ਤਰ੍ਹਾਂ ਯੂਜ ਕਰ ਸਕਦਾ। ਤਾਂ ਇਸ ਕਰਕੇ ਜਿਹੜੀਆਂ ਉਦਯੋਗਿਕ ਇਕਾਈਆਂ ਵਿੱਚ ਆਰ ਨੋਟ ਇੰਗੇਜ ਇਨ ਰੇਜਿੰਗ ਰਾ ਪ੍ਰੋਡਿਊਸ ਐਂਡ ਇੰਕਰੀਜਿੰਗ ਲੇਬਰ ਐਂਡ ਕੈਪੀਟਲ ਜਨਰਲੀ ਗਿਵਸ ਅ ਰਿਟਰਨ ਇੰਕਰੀਜ਼ਡ ਮੋਰ ਦੈਨ ਇਨ ਪ੍ਰੋਪੋਰਸ਼ਨ, ਜਿਹਨਾਂ ਉਹ ਮਜ਼ਦੂਰ ਅਤੇ ਪੂੰਜੀ ਦੇ ਅਨੁਪਾਤ ਵਿੱਚ ਵਾਧਾ ਕਰਦਾ ਹੈ ਉਸ ਤੋਂ ਜ਼ਿਆਦਾ ਉਤਪਾਦਨ ਦੇ ਅਨੁਪਾਤ ਦੇ ਵਿੱਚ ਵਾਧਾ ਹੁੰਦਾ, ਕਿਉਂਕਿ ਮਜ਼ਦੂਰਾਂ ਦੀ ਇਕਾਈਆਂ ਵਿੱਚ ਵਾਧਾ ਕਰਨ ਦੇ ਨਾਲ ਜਿਹੜੀ ਫਿਕਸਡ ਸਾਡੇ ਕੋਲ ਉਤਪਾਦਨ ਦੇ ਸਾਧਨ ਦੀ ਇਕਾਈ ਹੁੰਦੀ ਹੈ ਉਸਦਾ ਕੁਸ਼ਲਤਾ ਪੂਰਵਕ ਪ੍ਰਯੋਗ ਹੋਣਾ ਸ਼ੁਰੂ ਹੋ ਜਾਂਦਾ, ਜਿਸ ਨੂੰ ਅਸੀਂ ਐਕਸਪਲੇਨ ਕਰਾਂਗੇ। ਆ ਦੇਖੋ ਜਿਹੜੀ ਇੰਕਰੀਜਿੰਗ ਰਿਟਰਨ ਕਿਉਂ ਯੂਜ ਹੁੰਦਾ, ਆਪਟੀਮਲ ਕੰਬੀਨੇਸ਼ਨ ਆਫ ਫੈਕਟਰ ਆਫ ਪ੍ਰੋਡਕਸ਼ਨ, ਮਤਲਬ ਫਿਕਸਡ ਅਤੇ ਵੇਰੀਅਬਲ ਫੈਕਟਰ ਦਾ ਜਿਹੜਾ ਆਪਟੀਮਮ ਕੰਬੀਨੇਸ਼ਨ ਹੋ ਜਾਂਦਾ
ਅਸੀਂ ਉਹਨਾਂ ਦਾ ਇਸਤੇਮਾਲ ਕੀ ਹੈ ਜ਼ਿਆਦਾ ਚੰਗੀ ਤਰ੍ਹਾਂ ਕਰ ਸਕਦੇ ਹਾਂ। ਜਦੋਂ ਜਿਸ ਤਰ੍ਹਾਂ ਉਦਾਹਰਣ ਦੇ ਤੌਰ 'ਤੇ ਜਦੋਂ ਪੰਜ ਪੂੰਜੀ ਦੀ ਇਕਾਈਆਂ ਦੇ ਇੱਕ ਮਜ਼ਦੂਰ ਨੂੰ ਅਸੀਂ ਕੰਮ 'ਤੇ ਲਗਾਉਂਦੇ ਹਾਂ ਤਾਂ ਇੱਕ ਮਜ਼ਦੂਰ ਜਿਹੜਾ ਹੈ ਪੰਜ ਪੂੰਜੀ ਦੀ ਇਕਾਈਆਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਯੂਜ ਨਹੀਂ ਕਰ ਸਕਦਾ। ਜਦੋਂ ਦੋ ਨੂੰ ਲਗਾਉਂਦੇ ਹਾਂ, ਤਿੰਨ ਨੂੰ ਲਗਾਉਂਦੇ ਹਾਂ ਤਾਂ ਉਹ ਪੰਜ ਪੂੰਜੀ ਦੀ ਇਕਾਈਆਂ ਨੂੰ ਜ਼ਿਆਦਾ ਚੰਗੀ ਤਰ੍ਹਾਂ ਯੂਜ ਕਰ ਸਕਦਾ ਹੈ। ਤਾਂ ਉਸਦੇ ਨਾਲ ਜਿਹੜੀ ਐਫੀਸ਼ੈਂਸੀ ਹੈ ਉਹ ਕੀ ਹੈ, ਜ਼ਿਆਦਾ ਹੁੰਦਾ, ਠੀਕ ਹੈ। ਅਤੇ ਇਸ ਦੇ ਨਾਲ ਕੀ ਹੁੰਦਾ, ਜਿਹੜਾ ਉਤਪਾਦਨ ਵਿੱਚ ਵਾਧਾ ਜਿਹੜਾ ਹੈ ਉਹ ਵਧਦੀ ਹੀ ਦਰ ਦੇ ਨਾਲ ਹੁੰਦਾ। ਅਤੇ ਜੇ ਅਸੀਂ ਮਤਲਬ ਕਿ ਫਿਕਸ ਫੈਕਟਰ ਦੀ ਜਿਹੜੀ ਯੂਟੀਲਾਈਜੇਸ਼ਨ ਹੈ ਉਹ ਜ਼ਿਆਦਾ ਹੁੰਦੀ ਹੈ, ਫਿਰ ਜਿਹੜੀ ਐਫੀਸ਼ੈਂਸੀ ਹੈ ਮੈਂ ਦੱਸ ਚੁੱਕਾ ਫਿਕਸ ਫੈਕਟਰ ਦੀ ਅਤੇ ਵੇਰੀਅਬਲ ਫੈਕਟਰ ਦੀ ਉਹ ਇਨਕਰੀਜ਼ ਹੁੰਦੀ ਹੈ। ਤੀਸਰਾ ਰੀਜ਼ਨ ਹੈ ਕਿ ਉਹਨਾਂ ਵਿੱਚ ਜਿਹੜੀ ਕੋਆਰਡੀਨੇਸ਼ਨ ਹੈ, ਜਿਹੜਾ ਤਾਲਮੇਲ ਹੈ ਫਿਕਸ ਅਤੇ ਵੇਰੀਅਬਲ ਫੈਕਟਰ ਦਾ, ਉਹ ਵੀ ਕੀ ਹੈ, ਇਨਕਰੀਜ਼ ਹੋ ਜਾਂਦਾ ਹੈ। ਇਸਦੇ ਕਾਰਨ ਵੱਧੇ ਪ੍ਰਤੀਫਲ ਦਾ ਨਿਯਮ ਜਿਹੜਾ ਹੈ ਸ਼ੁਰੂ ਵਿੱਚ ਲਾਗੂ ਹੁੰਦਾ ਹੈ। ਮਤਲਬ ਵੱਧੇ ਪ੍ਰਤੀਫਲ ਦਾ ਨਿਯਮ ਜਿਹੜਾ ਹੈ ਦਾ ਮਤਲਬ ਹੈ ਕਿ ਕੁੱਲ ਉਤਪਾਦਨ ਵਿੱਚ ਵਾਧਾ ਵੱਧੀ ਕਰਨਾ ਹੁੰਦਾ ਹੈ। ਸੀਮਾਂਤ ਉਤਪਾਦਨ ਵੀ ਵੱਧਦੀ ਹੈ, ਔਸਤ ਉਤਪਾਦਨ ਵੀ ਵੱਧਦੀ ਹੈ ਅਤੇ ਐਵਰੇਜ ਕੋਸਟ ਆਫ ਪ੍ਰੋਡਕਸ਼ਨ ਜਿਹੜੀ ਹੈ ਘੱਟਦੀ। ਅਤੇ ਜੇ ਅਸੀਂ ਇਹ ਜਿਹੜਾ ਵੱਧੇ ਪ੍ਰਤੀਫਲ ਦਾ ਨਿਯਮ ਹੈ ਆਮ ਤੌਰ 'ਤੇ ਉਦਯੋਗਾਂ ਦੇ ਵਿੱਚ ਲਾਗੂ ਹੁੰਦਾ ਹੈ ਤਾਂ ਉਦਯੋਗਾਂ ਵਿੱਚ ਕਿਉਂ ਲਾਗੂ ਹੁੰਦਾ ਹੈ ਅਸੀਂ ਫਿਰ ਕਦੀ ਐਕਸਪਲੇਨ ਕਰਾਂਗੇ। ਜੇ ਅਸੀਂ ਹੁਣ ਕੋਂਸਟੈਂਟ ਰਿਟਰਨਸ ਦੀ ਗੱਲ ਕਰੀਏ, ਕੋਂਸਟੈਂਟ ਰਿਟਰਨ ਦਾ ਮਤਲਬ ਕਿ ਜਦੋਂ ਅਸੀਂ ਮਜ਼ਦੂਰਾਂ ਦੀ ਇਕਾਈਆਂ ਵਿੱਚ ਵਾਧਾ ਕਰਦੇ ਹਾਂ, ਕੁੱਲ ਉਤਪਾਦਨ ਵਿੱਚ ਵਾਧਾ ਜਿਹੜਾ ਹੈ ਉਹ ਸਮਾਨ ਦਰਜਨ ਹੋਣਾ, ਉਸ ਹਾਲਤ ਦੇ ਵਿੱਚ ਜਿਹੜਾ ਹੈ ਅਸੀਂ ਦੇਖਦੇ ਹਾਂ ਟੇਬਲ ਦੇ ਵਿੱਚ ਦੇਖੋ, ਇਸ ਹਾਲਤ ਦੇ ਵਿੱਚ ਕੁੱਲ ਉਤਪਾਦਨ ਜਿਹੜਾ ਹੈ ਉਹ ਸਮਾਨ ਕਰਨਾ ਵਧੇ ਅਤੇ ਉਸ ਉਤਪਾਦਨ ਵੀ ਸੇਮ ਰਹਿੰਦੀ ਹੈ। ਤਾਂ ਉਸ ਹਾਲਤ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਕੋਂਸਟੈਂਟ ਰਿਟਰਨਸ ਮਤਲਬ ਜਦੋਂ ਅਸੀਂ ਇੱਕ ਉਤਪਾਦਨ ਦੇ ਸਾਧਨ ਦੀ ਇਕਾਈ ਵਿੱਚ ਵਾਧਾ ਕਰਦੇ ਹਾਂ, ਜਦੋਂ ਕੁੱਲ ਉਤਪਾਦਨ ਵਿੱਚ ਵਾਧਾ ਸਮਾਨ ਕਰਨਾ ਹੋਵੇ, ਸੀਮਾਂਤ ਉਤਪਾਦਨ ਉਸ ਉਤਪਾਦਨ ਦੇ ਬਰਾਬਰ ਹੋਵੇ, ਉਸ ਲਾਗਤ ਦੇ ਵਿੱਚ ਕੋਈ ਤਬਦੀਲੀ ਨਾ ਹੋਵੇ, ਉਸਨੂੰ ਅਸੀਂ ਸਮਾਨ ਪ੍ਰਤੀਫਲ ਦਾ ਨਿਯਮ ਕਹਿੰਦੇ ਹਾਂ। ਇਸ ਲਈ ਜਿਹੜੇ ਕਾਰਨ ਹੈ ਉਹਦਾ ਕਾਰਨ ਹੈ ਕਿ ਸਥਿਰ ਸਾਧਨ ਦੀ ਓਪਟੀਮਲ ਯੂਟੀਲਾਈਜੇਸ਼ਨ ਹੋ ਚੁੱਕੀ ਹੈ, ਜਿੰਨੀ ਮੈਕਸੀਮਮ ਯੂਟੀਲਾਈਜ ਹੋਣੀ ਹੁੰਦੀ ਹੈ ਉਨੀ ਹੋ ਚੁੱਕੀ ਹੈ। ਅਤੇ ਉਸ ਤੋਂ ਇਲਾਵਾ ਅਸੀਂ ਯੂਜ ਜੇ ਕਰਦੇ ਹਾਂ ਰਿਟਰਨਿੰਗ ਫੈਕਟਰ ਤਾਂ ਕੁੱਲ ਉਤਪਾਦਨ ਵਿੱਚ ਵਾਧਾ ਅਸੀਂ ਜ਼ਿਆਦਾ ਨਹੀਂ ਕਰ ਸਕਦੇ। ਇਸ ਹਾਲਤ ਦੇ ਵਿੱਚ ਜਿਹੜੀ ਰੇਸ਼ੋ ਹੈ ਫਿਕਸਡ ਅਤੇ ਵੇਰੀਅਬਲ ਫੈਕਟਰ ਦੀ, ਉਹ ਇੱਕ ਆਈਡਲ ਹੁੰਦੀ ਹੈ, ਇੱਕ ਆਦਰਸ਼ ਪੂਰਨ ਹੁੰਦੀ ਹੈ, ਜਿੰਨੀ ਹੋਣੀ ਚਾਹੀਦੀ ਹੈ ਫਿਕਸਡ ਅਤੇ ਵੇਰੀਅਬਲ ਫੈਕਟਰ ਦੀ ਰੇਸ਼ੋ ਹੁੰਦੀ ਹੈ। ਅਤੇ ਇਸ ਹਾਲਤ ਦੇ ਵਿੱਚ ਜਿਹੜੀ ਮੋਸਟ ਐਫੀਸ਼ੈਂਟ ਯੂਟੀਲਾਈਜੇਸ਼ਨ ਹੈ ਉਹ ਵੇਰੀਅਬਲ ਫੈਕਟਰ ਦੀ ਹੁੰਦੀ ਹੈ। ਪਰਿਵਰਤਨਸ਼ੀਲ ਸਾਧਨ ਦਾ ਜਿੰਨਾ ਮੈਕਸੀਮਮ ਯੂਟੀਲਾਈਜੇਸ਼ਨ ਜਿੰਨਾ ਯੂਜ ਹੋਣਾ ਚਾਹੀਦਾ ਉਨਾ ਹੋ ਜਾਂਦਾ ਹੈ। ਅਸੀਂ ਸਥਿਰ ਸਾਧਨ ਦੀ ਐਫੀਸ਼ੈਂਸੀ ਵੀ ਜਿਹੜੀ ਹੈ ਉਹ ਪੂਰੀ ਹੋਣਾ। ਇਹ ਕੋਂਸਟੈਂਟ ਰਿਟਰਨਸ ਤੋਂ ਬਾਅਦ ਜੇ ਅਸੀਂ ਪਰਿਵਰਤਨਸ਼ੀਲ ਸਾਧਨ ਦੇ ਵਿੱਚ ਵਾਧਾ ਹੋਰ ਕਰੀਏ, ਜਿਸ ਤਰ੍ਹਾਂ ਲੇਬਰ ਦੇ ਵਿੱਚ ਵਾਧਾ ਅਸੀਂ ਹੋਰ ਕਰੀਏ, ਤਾਂ ਉਸ ਹਾਲਤ ਦੇ ਵਿੱਚ ਜੇ ਅਸੀਂ ਪਰਿਵਰਤਨਸ਼ੀਲ ਸਾਧਨ ਵਿੱਚ ਵਾਧਾ ਕਰਦੇ ਹਾਂ ਤਾਂ ਕੁੱਲ ਉਤਪਾਦਨ ਜਿਹੜੀ ਘਟਣੀ ਸ਼ੁਰੂ ਹੋ ਜਾਂਦੀ ਹੈ, ਮਾਰਜਨ ਪ੍ਰੋਡਕਸ਼ਨ ਜਿਹੜੀ ਹੈ ਉਹ ਨੈਗੇਟਿਵ ਹੋ ਜਾਂਦੀ ਹੈ ਅਤੇ ਐਵਰੇਜ ਪ੍ਰੋਡਕਸ਼ਨ ਜਿਹੜੀ ਹੈ ਉਹ ਘਟਣੀ ਸ਼ੁਰੂ ਹੋ ਜਾਂਦੀ ਹੈ। ਤਾਂ ਇਸਦਾ ਜਿਹੜਾ ਕਾਰਨ ਹੈ ਕਿ ਕਾਰਨ ਇਹ ਹੈ ਜਿਹੜੀ ਉਹ ਹੈ ਕਿ ਫਿਕਸ ਇੱਕ ਸਥਿਰ ਸਾਧਨ ਹੈ ਉਹਦੀ ਜਿੰਨੀ ਯੂਟੀਲਾਈਜੇਸ਼ਨ ਹੋਣੀ ਚਾਹੀਦੀ ਹੈ ਉਹਦੀ ਓਵਰ ਯੂਟੀਲਾਈਜੇਸ਼ਨ ਹੁੰਦੀ,
ਮਤਲਬ ਜਦੋਂ ਇੱਕ ਕਾਰ ਦੇ ਵਿੱਚ ਸਪੋਜ਼ 5 ਪੈਸੰਜਰ ਚ ਬੈਠ ਸਕਦੇ ਹਾਂ, ਜੇ ਅਸੀਂ 7-8 ਬਿਠਾ ਲਾਂਗੇ, ਇੱਕ ਸਕੂਟਰ ਤੇ ਮੈਕਸੀਮਮ 2 ਪੈਸੰਜਰ ਬੈਠ ਸਕਦੇ ਹਾਂ, ਜੇ ਅਸੀਂ 2 ਤੋਂ ਜ਼ਿਆਦਾ ਬਿਠਾ ਲਾਂਗੇ 4-5 ਬਿਠਾ ਲਾਂਗੇ, ਤਾਂ ਨੈਚੁਰਲੀ ਉਹਦਾ ਜਿਹੜਾ ਰਿਟਰਨ ਹੈ ਉਹ ਘੱਟ ਜਾਏਗਾ, ਨੁਕਸਾਨ ਹੋ ਸਕਦਾ, ਐਕਸੀਡੈਂਟ ਹੋ ਸਕਦਾ। ਅਤੇ ਦੂਸਰਾ ਰੀਜ਼ਨ ਇਹ ਹੈ ਕਿ ਜੇ ਫੈਕਟਰਸ ਨੇ ਇੱਕ ਦੂਜੇ ਦਾ ਪ੍ਰਤੀਸਥਾਪਨ ਨਹੀਂ ਹੈ। ਜਦੋਂ ਅਸੀਂ ਲੇਬਰ ਨੂੰ ਅਸੀਂ ਇਨਕਰੀਜ਼ ਕਰ ਰਹੇ ਹਾਂ, ਲੇਬਰ ਅਸੀਂ ਸਥਿਰ ਸਾਧਨ ਦਾ ਸਬਸਟੀਟਿਊਟ ਨਹੀਂ ਹੈ, ਕੈਪੀਟਲ ਦਾ ਸਥਾਨ ਜਿਹੜਾ ਹੈ ਉਹ ਲੇਬਰ ਨਹੀਂ ਲੈ ਸਕਦਾ, ਅਤੇ ਲੇਬਰ ਦਾ ਸਥਾਨ ਕੈਪੀਟਲ ਨਹੀਂ ਲੈ ਸਕਦਾ। ਅਤੇ ਫਿਰ ਜਿਹੜੇ ਤੀਸਰਾ ਰੀਜ਼ਨ ਹੈ, ਜਿਹੜੇ ਇਹਨਾਂ ਵਿੱਚ ਤਾਲਮੇਲ ਹੈ, ਕੋਆਰਡੀਨੇਸ਼ਨ ਹੈ ਸਥਿਰ ਅਤੇ ਪਰਿਵਰਤਨਸ਼ੀਲ ਸਾਧਨਾਂ ਦੇ ਵਿੱਚ, ਉਹ ਵੀ ਕੀ ਹੈ, ਘੱਟ ਜਾਂਦਾ, ਜਿਸਦੇ ਕਾਰਨ ਘੱਟਦੇ ਪ੍ਰਤੀਫਲ ਦਾ ਨਿਯਮ ਲਾਗੂ ਹੁੰਦਾ ਹੈ। ਤਾਂ ਘੱਟਦੇ ਪ੍ਰਤੀਫਲ ਦਾ ਨਿਯਮ ਆਮ ਤੌਰ 'ਤੇ ਅਸੀਂ ਕਹਿੰਦੇ ਇੱਕ ਸਰਵ ਵਿਆਪੀ ਨਿਯਮ ਹੈ, ਜਿਸਨੂੰ ਲਾਅ ਆਫ ਯੂਨੀਵਰਸ ਵੀ ਕਹਿੰਦੇ ਹਾਂ। ਤਾਂ ਇਸ ਇਹ ਨਿਯਮ ਚਾਹੇ ਉਹ ਐਕਸਟ੍ਰੈਕਟਿੰਗ ਇੰਡਸਟਰੀਜ਼ ਨੂੰ, ਜਿਸ ਤਰ੍ਹਾਂ ਅਸੀਂ ਮੱਛੀ ਕੱਢਦੇ ਹਾਂ, ਖਣਿਜ ਪਦਾਰਥ ਕੱਢਦੇ ਹਾਂ, ਇਹ ਨਿਯਮ ਜਿਹੜਾ ਹੈ ਇਹ ਆਮ ਵਿਸ਼ੇਸ਼ ਤੌਰ 'ਤੇ ਖੇਤੀਬਾੜੀ 'ਤੇ ਲਾਗੂ ਹੁੰਦਾ ਹੈ, ਕਿਉਂਕਿ ਖੇਤੀਬਾੜੀ 'ਤੇ ਮੇਨਲੀ ਜਿਹੜਾ ਹੈ ਉਹ ਕੁਦਰਤ ਦਾ ਜਿਹੜਾ ਅਸਰ ਹੈ, ਨੇਚਰ ਦਾ ਜਿਹੜਾ ਇਫੈਕਟ ਹੈ, ਉਹ ਕੰਪੈਰੀਟਿਵਲੀ ਕੀ ਹੈ, ਇੰਡਸਟਰੀ ਨਾਲੋਂ ਜ਼ਿਆਦਾ ਹੁੰਦਾ ਹੈ। ਤਾਂ ਇਹ ਜਿਹੜਾ ਡਿਮਿਨਿਸ਼ਿੰਗ ਰਿਟਰਨਸ ਹੈ ਉਦਯੋਗਾਂ 'ਤੇ ਵੀ ਲਾਗੂ ਹੁੰਦਾ, ਐਗਰੀਕਲਚਰ 'ਤੇ ਵੀ ਲਾਗੂ ਹੁੰਦਾ ਹੈ, ਪਰੰਤੂ ਵਿਸ਼ੇਸ਼ ਤੌਰ 'ਤੇ ਇਹ ਨਿਯਮ ਜਿਹੜਾ ਐਗਰੀਕਲਚਰ 'ਤੇ ਲਾਗੂ ਹੁੰਦਾ। ਰੀਜ਼ਨ ਮੇਨ ਤੌਰ 'ਤੇ ਕਿਉਂਕਿ ਨੈਚੁਰਲ ਫੈਕਟਰ ਜਿਹੜੇ ਨੇ, ਕੁਦਰਤੀ ਜਿਹੜੇ ਫੈਕਟਰਸ, ਉਹ ਡਿਮਿਨਿਸ਼ਿੰਗ ਰਿਟਰਨਸ ਅਤੇ ਜ਼ਿਆਦਾ ਖੇਤੀਬਾੜੀ 'ਤੇ ਲਾਗੂ ਹੁੰਦਾ ਦੈਨ ਦਾ ਇੰਡਸਟਰੀਜ਼। ਤਾਂ ਮਾਰਸ਼ਲ ਨੇ ਅਸੈਪਟ ਕੀਤਾ 2 ਲਿਮਿਟੇਸ਼ਨ ਲਾਅ ਆਫ ਡਿਮਿਨਿਸ਼ਿੰਗ ਰਿਟਰਨਸ ਦੀਆਂ ਜਦੋਂ ਇਹ ਖੇਤੀਬਾੜੀ 'ਤੇ ਲਾਗੂ ਹੁੰਦਾ। ਅਤੇ ਦਾ ਲਾਅ ਜਨਰਲੀ ਓਪਰੇਟਸ ਇਨ ਐਗਰੀਕਲਚਰ, ਮੈਂ ਦੱਸ ਚੁੱਕਿਆ, ਕਿਉਂਕਿ ਖੇਤੀਬਾੜੀ ਦੇ ਵਿੱਚ ਜਿਹੜੀ ਟੈਕਨੀਕ ਦੇ ਵਿੱਚ ਇੰਪਰੂਵਮੈਂਟ ਹੈ ਉਹ ਇੱਕ ਲਿਮਿਟਿਡ ਪੀਰੀਅਡ ਤੱਕ ਹੋ ਸਕਦੀ ਹੈ, ਜਦੋਂ ਕਿ ਇੰਡਸਟਰੀ ਵਿੱਚ ਲਿਮਿਟਿਡ ਪੀਰੀਅਡ ਤੱਕ ਨਹੀਂ ਹੋ ਸਕਦੀ, ਅਨਲਿਮਿਟਿਡ ਅਸੀਂ ਟੈਕਨੋਲੋਜੀ ਵਿੱਚ ਇੰਪਰੂਵ ਕਰ ਸਕਦੇ, ਜਿਸਦੇ ਕਾਰਨ ਇੱਕ ਖੇਤੀਬਾੜੀ ਦੇ ਵਿੱਚ ਟੋਟਲ ਪ੍ਰੋਡਕਸ਼ਨ ਦੇ ਵਿੱਚ ਵਾਧਾ ਅਪ ਟੂ ਏ ਪੁਆਇੰਟ ਅਸੀਂ ਕਰ ਸਕਦੇ ਹਾਂ, ਉਸ ਤੋਂ ਬਾਅਦ ਸੈਚੂਰੇਸ਼ਨ ਆ ਜਾਂਦਾ। ਇਸੇ ਕਰਕੇ ਗੌਰਮੈਂਟ ਜਿਹੜੀ ਹੈ, ਸਟੇਟ ਗੌਰਮੈਂਟ, ਸੈਂਟਰਲ ਗੌਰਮੈਂਟ ਜਿਹੜੀਆਂ ਨੇ, ਉਹ ਐਡਵੋਕੇਟ ਕਰ ਰਹੇ ਨੇ ਕਿ ਵੀ ਸ਼ੁੱਡ ਡਾਇਵਰਸਿਫਾਈ ਅਵਰ ਪ੍ਰੋਡਕਸ਼ਨ ਐਗਰੀਕਲਚਰ ਸੈਕਟਰ ਦੇ ਵਿੱਚ। ਜੇ ਅਸੀਂ ਉਹੀ ਫਸਲ ਬਾਰ ਬਾਰ ਉਗਾਈ ਜਾਵਾਂਗੇ ਤਾਂ ਸਾਡੀ ਜਿਹੜੀ ਕੋਸਟਲ ਪ੍ਰੋਡਕਸ਼ਨ ਹੈ ਉਹ ਇਨਕਰੀਜ਼ ਹੋਏਗੀ, ਵਾਟਰ ਲੈਵਲ ਨੀਚੇ ਚੱਲ ਜਾਏਗਾ, ਅਤੇ ਫਰਟੀਲਿਟੀ ਔਫ ਸੋਇਲ ਜਿਹੜੀ ਹੈ ਉਹ ਘੱਟ ਜਾਏਗੀ, ਅਤੇ ਵੀ ਯੀਲਡ ਹੈ, ਟੋਟਲ ਪ੍ਰੋਡਕਸ਼ਨ ਹੈ ਉਹ ਕੀ ਹੈ, ਘੱਟ ਜਾਏਗਾ। ਤਾਂ ਅਤੇ ਟੈਕਨੀਕ ਜਿੰਨੀ ਮਰਜ਼ੀ ਇੰਪਰੂਵ ਕਰ ਦੂਗੇ, ਅਸੀਂ ਟਰੈਕਟਿਵ ਹਾਰਵੈਸਟਿੰਗ, ਕੰਬਾਈਨ, ਖਾਦ, ਬੀਜ ਜਿੰਨੇ ਮਰਜ਼ੀ ਵਧੀਆ ਪਾ ਦਈਏ, ਅਸੀਂ ਟੋਟਲ ਪ੍ਰੋਡਕਸ਼ਨ ਨੂੰ ਖੇਤੀਬਾੜੀ ਦੇ ਵਿੱਚ ਇੱਕ ਲਿਮਿਟ ਤੱਕ ਹੀ ਲਾਗੂ ਕਰ ਸਕਦੇ ਹਾਂ, ਇੰਪਰੂਵਮੈਂਟ ਕਰ ਸਕਦੇ ਹਾਂ, ਉਸ ਤੋਂ ਬਾਅਦ ਨਹੀਂ। ਉਸ ਤੋਂ ਬਾਅਦ ਜਦੋਂ ਵੰਸ ਦਾ ਸੈਚੂਰੇਸ਼ਨ ਇਜ਼ ਕਮ, ਆਫਟਰ ਦੈਟ ਇਫ ਵੀ ਸ਼ਲ ਇਨਕਰੀਜ਼ ਦਾ ਵੇਰੀਏਬਲ ਫੈਕਟਰ, ਤਾਂ ਟੋਟਲ ਪ੍ਰੋਡਕਸ਼ਨ ਜਿਹੜਾ ਉਹ ਘਟੇਗਾ, ਮਾਰਜਨ ਪ੍ਰੋਡਕਸ਼ਨ ਜਿਹੜੀ ਹੈ ਨੈਗੇਟਿਵ ਹੋਏਗੀ, ਉਸ ਤੋਂ ਪ੍ਰੋਡਕਸ਼ਨ ਵਿਲ ਇਨਕਰੀਜ਼, ਅਤੇ ਉਸ ਦੇ ਨਾਲ ਜਿਹੜਾ ਈਲਡ ਹੈ, ਜਿਹੜਾ ਪ੍ਰੋਫਿਟ ਹੈ ਫਾਰਮਰਸ ਦਾ, ਉਹ ਵੀ ਕੀ ਹੋਵੇਗਾ, ਘੱਟ। ਥੈਂਕ ਯੂ ਅਦਰਸ਼ਨ, ਥੈਂਕ ਯੂ।